सत श्री अकाल दोस्तो, मैं तुहाडा की गेल ते एक बार फिर तो लाइव तुहाडे नाल फेसबुक उत्ते। सारे सत्कारयोग भैणां भरावां प्यार भरी सत श्री अकाल दिलों अरदास, मालक तुहानू खुश रखे, तंदुरुस्ती देवे। आजो जुड़दे आं, आपां गलबात करदे आं फिर तो एक बार। अज थोड़ी गलबात आपां होर करनी आ, क्योंकि बहुत साल पहलां जदों छोटे छोटे हुंदे सीगे उदों साडा सिख संघर्ष पूरे जोरां ते सीगा। ते उस टाइम दे विच बहुत वड्डे वड्डे नाम हुंदे सीगे। ते अज आपां जिहड़ी गलबात करन लगे आ उह गलबात हैगी आ जिहड़ी पाकिस्तान दे विच परमजीत सिंह पंजवर दी मौत दे नाल संबंधित आ। क्योंकि याद आए मैनूं उह दिन जदों साडे सिख संघर्ष दे इह नायक, चाहे गुरजंट सिंह बोध सिंह वाला, चाहे सुखदेव सिंह बब्बर, जदों किसे अखबार दे विच कोई जिम्मेवारी लैंदे ते उदों छोटा जिहा हुंदा सी मैं, पिंड दी पंचायत सत्थ विच इक अखबार आउंदा ਤੇ ਉਹ ਪੜ੍ਹ ਕੇ ਬਾਬਿਆਂ ਨਾਲ ਸਾਂਝਾ ਕਰਦਾ ਕਿ ਫਲਾਨੀ ਜਥੇਬੰਦੀ ਨੇ ਫਲਾਨੇ ਨੂੰ ਮਾਰਨ ਦੀ ਜ਼ਿੰਮੇਵਾਰੀ ਲਈ ਆ। ਤੇ ਜਾਂ ਅੱਜ ਉਸ ਸੰਘਰਸ਼ ਦਾ ਇੱਕ ਯੋਧਾ ਪਰਮਜੀਤ ਸਿੰਘ ਪੰਜਵਾਲ, ਜਿਨ੍ਹਾਂ ਦੀ ਪਾਕਿਸਤਾਨ ਦੇ ਵਿੱਚ ਮੌਤ ਦੀ ਖਬਰ ਆ। ਬੇਸ਼ੱਕ ਆਪਾਂ ਇਹ ਖਬਰ ਨੂੰ ਛੱਡ ਵੀ ਸਕਦੇ ਹਾਂ ਕਿਉਂਕਿ ਜੋ ਅੱਜ ਦੇ ਹਾਲਾਤ ਆ, ਪਰ ਇਹ ਖਬਰ ਨਹੀਂ ਹੈਗੀ ਸਾਡੇ ਵਾਸਤੇ। ਇਹ ਸਾਡੇ ਵਾਸਤੇ ਉਹ ਦਿਖਾਂਤ ਆ ਕਿ ਜਿਹੜਾ ਸਾਨੂੰ ਅੱਜ ਵੀ ਰੋਜ਼ ਜਸਵੀ ਸਤਿ ਸ਼੍ਰੀ ਅਕਾਲ रोज सानू याद करना चाहिदा आ कि साडे वास्ते कौन लोग सीगे जिहड़े लड़े। क्योंकि जदों अकाल तख्त साहिब ते तोपां चलियां, टैंक चढ़े, ते जे उहदे बदले विच आपां चुप कर जांदे, अज दा जमाना हुंदा कि मैं की मैनू की, शायद इह दुखांत अज तों, क्योंकि उहनां परिवारां नूं, उहनां रिश्तेदारां नूं जिन्हां ने इह सहिआ आ, उहनां वास्ते बहुत वड्डा ते बहुत दुखदाई आ। ते अज आपां याद करदे आं उहनां योधिआं नूं कि उह किदां दे लोक होणगे यार, कि जिन्हां ने देखो अपने परिवार, अपने घर बार की परवाह नहीं की गई। कई तो पांच पांच चार चार भरा माझे दे विच, कुछ तो इस संघर्ष की भेट चढ़ गए, कुछ पुलिस की धक्केशाही की भेट चढ़ गए है। कुछ लोग गल्लां करते हैं कि नाथे लोग मारे गए, उनकी गिनती भी दसते हैं, पर साडे पंजाब दे, साडे सिख कौम दे किन्ने योधे, किन्ने नायक ते किन्ने ओ लोग जसवंत सिंह खालड़ा वर्गे, जयदर कौंके वर्गे, जिनका कोई कसूर ही नहीं सीगा, जिनका क्योंकि उन्हें कदे कोई क्राइम किया ही नहीं सीगा। ना भाई खालड़ा ने कोई संताली चक्की आ, ना जयदर कौंके ने चक्की आ, पर शहीद तो वह भी कर दिती। जे आप कहीए कि इन्हें संतालियां चक्कियां तो यह गलत राह तुरे जो सरकार कहती आ, पर उस टाइम से सही राह की सीगा यह तो क्योंकि देखिया तो सोचा ही नहीं जा सकता गा। तुहाडे सामने तुहाडी प्यो की पग लत्थी होवे, अकाल तख्त ते तोपां चलियां होण, ते तुसीं उदों विचारों बैठ के कि नफा की ते नुकसान की आ। पर जो उस टाइम च तुरे ते अज उहनां दे घरां दे हालात वेखो की आ। कुछ दिन पहले ही परमजीत सिंह पंजवर की माता नूं गुम करन वाले उहनां पुलिस अफसरां नूं हजे सजा हुई आ, ते अज उहनां दे पाकिस्तान दे कतल की जिहड़ी इह घटना आ, क्योंकि बहुत दुख दित्ता। क्योंकि मैं तुम पहला दसिया शुरू के बच्चे कि मैं उस दौर च भावे, बेशक आप 84 तो बाद दे जन्मे हाँ, अपने जो तक आप सुरत आई, जो तक आप स्कूल जान लगे, उस तक बहुत कुछ बदल गया सीगा। पर मैनू याद आ साडे घर दे नाल ही एक घर हुंदा सीगा कुलदीप सिंह घाली दा, साडा पिंड घल खुद करके उहनू घाली कहिंदे बिल्ला, उह वी मुंडा इसे संघर्ष विच सीगा, साडे चाचा जी लगदे। पर जदों पुलिस आउंदी उह उहनां दे घरे तों पहला साडे घरे आउंदी, साडे घर दी छत ते चढ़दी आके मम्मी होना, ताई होना, बापू होना सैड ते पिस्तौल की नोक ते जां रफल की जिहड़ी नोक दे उत्ते रोक दे भी इहदे सैड ते हो जाओ। हालांकि साडा कसूर भी कोई नहीं हुंदा सी, निक्के निक्के हुंदे सीगे, उह दौर भी देखिया लोकां ने। फिर किवें बसां चों कढ कढ के इन्हां ने आप मारे ते एजेंसियां ने नाल आया इस संघर्ष दा। फिर की कुछ होया, सब कुछ किवें बदनामी हुई, कित्थों काला कच्छा गैंग आया, की कुछ होया। पर उस क्योंकि जदों जंग सीगी उदों शायद इन्ना जिहड़ी हुण साडी पढ़ाई लिखाई आ, जां जिहड़ा हुण सोच समझ आ, चाहे भाई दलजीत सिंह बिट्टू वर्गे हुण गल करदे हुंदे आ, बाबा बख्शी सिंह वर्गे, उह गल्लां जे उस टाइम ते शायद विचार दे इक मुठ ना चलदे, शायद नतीजे कुछ होर हुंदे। पर इह थोड़ी हुण देखिया जा सकदा जिहड़े लोक अज गल्लां करदे आ कि उह संघर्ष दे विच प्राप्ती की हुई, कई पुछदे प्राप्ती की हुई आ, पर जिन्हां ने अपने घर गवाले, अपने परिवार गवाले, रिश्तेदार गवाले, उहनूं पुछोणा कि प्राप्ती की हुई आ ते की नहीं हुई की। ਇਹ ਨਹੀਂ ਗਾ ਕਿ ਕੌਮਾਂ ਲੜਦੀਆਂ ਤਾਂ ਹੈ ਨਾ, ਕਿ ਜੇ ਉਸ ਟਾਈਮ ਦੇ ਚੁੱਪ ਕਰ ਜਾਂਦੇ, ਅਕਾਲ ਤਖ਼ਤ ਢਵਾ ਕੇ ਬਹਿ ਜਾਂਦੇ, ਸੰਤ ਏਡਾ ਤਕੜਾ ਸਾਡੇ ਕੋਲ ਸੰਤ ਸੀਗਾ, ਅੱਤਵਾਦੀ ਕਹਿ ਕੇ ਮਾਰਿਆ ਦਿੱਲੀ ਦੀ ਸਰਕਾਰ ਨੇ, ਪਰ ਅਸੀਂ ਉਹ 'ਤੇ ਕੋਈ ਰਿਐਕਟ ਹੀ ਨਾ ਕਰਦੇ।
ਤੇ ਫਿਰ ਸਾਡਾ ਕੌਣ ਇਤਿਹਾਸ ਯਾਦ ਕਰਦਾ, ਸਾਨੂੰ ਕੌਣ ਕਹਿੰਦਾ ਕਿ ਅਸੀਂ ਉਹੀ ਯੋਧੇ ਹਾਂ ਜਿਹੜੇ ਘੋੜਿਆਂ 'ਤੇ ਇੱਕ ਲੱਪ ਛੋਲੇ ਖਾ ਕੇ ਗੁਜ਼ਾਰੇ ਕਰਦੇ ਰਹੇ ਹਾਂ। ਅੱਜ ਦੀ ਲਾਈਵ ਉਹਨਾਂ ਜਿੰਨੇ ਵੀ ਉਸ, ਕਿਉਂਕਿ ਮੇਰੀ ਸੁਰਤ ਸੰਭਾਲਣ ਤੋਂ ਪਹਿਲਾਂ ਚਲੇ ਗਏ ਜਾਂ ਬਾਅਦ ਚਲੇ ਗਏ, ਉਹਨਾਂ ਯੋਧਿਆਂ ਬਾਬਿਆਂ ਦੇ ਨਾਮ ਆ, ਕਿਉਂਕਿ ਜੇ ਅੱਜ ਆਪਾਂ ਨੂੰ ਯਾਦ ਹੀ ਨਹੀਂ ਕਰਨਾ ਕਿ ਨਵੀਂ ਪੀੜ੍ਹੀ ਆ ਅੱਜ ਇੰਨੇ ਅਸੀਂ ਡਰਪੋਕ ਅਤੇ ਡਰੂ ਹੋ ਗਏ ਹਾਂ ਕਿ ਸਾਨੂੰ ਡਰ ਲੱਗਦਾ ਨਾਂ ਲੈਣ ਤੋਂ ਕਿ ਕੋਈ ਪੁਲਿਸ ਕੇਸ ਬਣਾ ਦੂਗੀ ਸਾਡੇ 'ਤੇ ਕੀ ਹੋ ਜੂਗਾ। ਹੋਣਾ ਜਾਣਾ ਕੁਝ ਨਹੀਂ ਹੁੰਦਾ ਭਰਾਓ, ਕਿਉਂਕਿ ਜੋ ਸਾਡੀ ਜ਼ਿੰਦਗੀ 'ਚ ਲਿਖਿਆ ਆ, ਜੇ ਅਸੀਂ ਆਪਣੇ ਨਾਇਕਾਂ ਨੂੰ ਹੀ ਭੁੱਲ ਗਏ, ਆਪਣੇ ਯੋਧੇ ਨੂੰ ਭੁੱਲ ਗਏ, ਜੇ ਉਹਨਾਂ ਦੀਆਂ ਕੁਰਬਾਨੀਆਂ ਹੀ ਭੁੱਲ ਗਏ, ਉਹਨੇ ਸਾਡੇ ਪਿੱਛੇ ਆਪਣੇ ਘਰਾਂ ਦੇ ਚੁੱਲ੍ਹਿਆਂ 'ਚ ਘਾਹ ਗਾਲਿਆ ਅਤੇ ਅੱਜ ਉਹਦੀਆਂ ਛੱਤਾਂ ਡਿੱਗ ਪਈਆਂ। ਕੁਝ ਦਿਨ ਪਹਿਲਾਂ ਆਪਾਂ ਭਾਈ ਕੇਹਰ ਸਿੰਘ ਦਾ ਘਰ ਦੇਖਿਆ ਸੀਗਾ ਕਿ ਕਿਵੇਂ ਉਹਦੀ ਹਾਲਾਤ ਸੀਗੀ, ਪਰ ਸਾਡੀ ਸਿੱਖ ਕੌਮ ਦਾ ਧੰਨਵਾਦ ਕਿ ਉਹਨੇ ਉਹ ਘਰ ਬਣਾਇਆ, ਕਿਉਂਕਿ ਸਾਡੇ ਵਾਸਤੇ ਤਾਂ ਉਹ ਘਰ ਗੁਰਦੁਆਰਾ ਸਾਹਿਬ ਤੋਂ ਘੱਟ ਨਹੀਂ ਹੋਣੇ ਚਾਹੀਦੇ ਕਿ ਜਿੱਥੇ ਇਹ ਯੋਧੇ ਨਾਇਕ ਜੰਮੇ ਆ। ਧੰਨ ਉਹ ਮਾਵਾਂ, ਧੰਨ ਉਹ, ਧੰਨ ਉਹਨਾਂ ਦੇ ਜਿਗਰੇ ਜਿਹੜੇ ਲੜੇ, ਕਿਉਂਕਿ ਬੇਗਾਨੇ ਮੁਲਕਾਂ 'ਚ ਗੁੰਮਨਾਮੀ ਦੀ ਜ਼ਿੰਦਗੀ ਜਿਉਣੀ ਕਿਹਦਾ ਜੀ ਕਰਦਾ ਆ। ਪਰ ਜੋ ਸਮੇਂ ਦੀਆਂ ਸਰਕਾਰਾਂ ਜਦੋਂ ਵੈਰੀ ਬਣਿਆ ਸਾਰਾ ਜ਼ਮਾਨਾ, ਤਾਂ ਫਿਰ ਕੀ ਕਰਦੇ, ਕਿਉਂਕਿ ਅੱਜ ਪਰਮਜੀਤ ਸਿੰਘ ਪੰਜਵੜ ਦੀ ਮੌਤ, ਬਹੁਤ ਸਾਰੇ ਉਹ ਲੋਕ ਹੋਣਗੇ ਜਿਹੜੇ ਉਸ ਸੰਘਰਸ਼ ਦੇ ਵਿੱਚ ਬੇਸਰ ਸਿੱਧੇ ਤੌਰ 'ਤੇ ਸ਼ਾਮਿਲ ਨਹੀਂ ਸੀਗੇ, ਪਰ ਕੌਮ ਦੀ ਘਰ, ਕੌਮ ਦੀ ਚੜ੍ਹਦੀ ਕਲਾ ਦੀ ਗੱਲ ਵਾਸਤੇ ਦਿਲ 'ਚ ਪੀੜ ਦਰਦ ਰੱਖਦੇ ਹੋਣਗੇ। ਅਤੇ ਪਰਮਜੀਤ ਸਿੰਘ ਪੰਜਵੜ ਤਾਂ ਉਹ ਕਿਰਦਾਰ ਆ ਜਿਹਦਾ ਏਡਾ ਕੁ ਦਬਕਾ ਸੀਗਾ ਕਿ ਕਹਿੰਦੇ 1992 ਦੀ ਉਹ ਇਲੈਕਸ਼ਨ ਇੱਕੋ ਫੋਨ ਦੇ ਉੱਤੇ ਕਹਿੰਦੇ ਕੈਂਸਲ ਕਰਵਾਤੀ, ਰੱਦ ਕਰਵਾਤੀ, ਹਾਲਾਂਕਿ ਉਹਦੇ ਨਤੀਜੇ ਗਾਂ ਦੇ ਕੀ ਨਿਕਲੇ, ਕੌਮ ਨੇ ਕੀ ਸਫ਼ਰ ਕੀਤਾ, ਉਹ ਬਾਅਦ ਦੀਆਂ ਗੱਲਾਂ। ਪਰ ਜਿਹੜੇ ਤਜਰਬੇ ਆ, ਜਿਹੜੇ ਦਬਕਾ ਜਿਹੜਾ ਅੱਜ ਵੀ ਸਾਡੀ ਸਿੱਖ ਕੌਮ ਦੇ ਵਿੱਚ, ਜਿਹਨੂੰ ਕਹਿੰਦੇ ਗੱਲ ਕਹਿਣੀ ਅਤੇ ਗਲਤ ਖੜੇ ਰਹਿਣਾ, ਉਹ ਗੱਲ ਅੱਜ ਵੀ ਯਾਦ ਕਰਨੀ ਚਾਹੀਦੀ ਹੈ। ਗੁਰਜੰਟ ਸਿੰਘ ਬੋਧ ਸਿੰਘ ਵਾਲਾ ਕਿੱਡੇ ਕਿਹੜੇ ਵੱਡੇ ਯੋਧੇ ਨਾਇਕ ਨਾ ਹੋਏ ਆ, ਅੱਜ ਤਾਂ ਅਸੀਂ ਭੁੱਲ ਹੀ ਗਏ ਉਹਨਾਂ ਗੱਲਾਂ ਨੂੰ, ਯਾਰ ਸਿਰਫ ਬਰਸੀਆਂ ਮਨਾਉਣ ਜੋਗੀ ਰਹਿ ਗਈ। ਪਰ ਕਰਨ ਵੀ ਲੋਕ ਕੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਇੰਨੇ ਕੁ ਮਜਬੂਰ ਕੀਤੇ ਕਿ ਦੋ ਡੰਗ ਦੀ ਰੋਟੀ 'ਚ ਉਲਝੇ ਆ ਲੋਕ, ਕਿੱਧਰ ਨੂੰ ਜਾਣਗੇ, ਕੌਣ ਧਰਨਾ ਲਾਵੇ, ਕੌਣ ਪ੍ਰਦਰਸ਼ਨ ਕਰੇ ਅਤੇ ਕੌਣ ਇਹਨਾਂ ਜਗ੍ਹਾ ਯਾਦ ਕਰੇ। ਜਿਨ੍ਹਾਂ ਦੇ ਕੋਲ ਇਹ ਪਾਵਰ ਸੀ ਦਿੱਤੀ, ਜਿਨ੍ਹਾਂ ਲੋਕਾਂ ਕੋਲ ਪਾਵਰ ਸੀ, ਜਿਹਨਾਂ ਲੋਕਾਂ ਨੇ ਤਾਕਤ ਮਾਣੀ ਆ, ਕੁਰਸੀਆਂ ਮਾਣੀਆਂ ਆ, ਜਿਹੜੇ ਅੱਜ ਵੀ ਇਸ ਹੱਕ ਹਕੂਕ ਵਿੱਚ ਹੈਗੇ ਆ ਕਿ ਉਹ ਕੁਝ ਵੀ ਕਰ ਸਕਦੇ ਆ, ਉਹਨਾਂ ਯੋਧਿਆਂ ਦੀ ਯਾਦਗਾਰ ਬਣਾ ਸਕਦੇ ਆ, ਉਹਨਾਂ ਲੋਕਾਂ ਨੂੰ ਯਾਦ ਕਰਵਾ ਸਕਦੇ ਆ। ਪਰ ਕਿਉਂਕਿ ਹੁਣ ਕਿਹਦੀ ਗੱਲ ਕਰੀਏ ਆਪਾਂ, ਕਿਹਨੂੰ ਦੋਸ਼ ਦੇਈਏ, ਫਿਰ ਵੀ ਧੰਨਵਾਦ ਹੈ ਕਿ ਚਲੋ ਸੰਤਾਂ ਦੀ ਯਾਦਗਾਰ ਬਣੀ, ਕੁਝ ਲੋਕ ਜਾਂਦੇ ਆ ਦੇਖਦੇ ਆ, ਪਰ ਬਾਕੀਆਂ ਨੂੰ ਵੀ ਮਨੋਂ ਨਹੀਂ ਵਿਸਾਰਨਾ ਚਾਹੀਦਾ ਗਾ। ਸਾਰਿਆਂ ਨੂੰ ਹੀ ਜਿੱਥੇ ਦਰਜਾ ਬੇਦਰਜਾ ਉਹਨਾਂ ਦੇ ਸ਼੍ਰੋਮਣੀ ਕਮੇਟੀ ਹੁੰਦੀ ਕਾਹਦੇ ਵਾਸਤੇ ਆ, ਸਿੱਖ ਪ੍ਰਚਾਰ ਦੀ ਗੱਲ ਕਰਦੇ ਆਪਾਂ। ਹੁਣ ਆਪਾਂ ਤਾਂ ਬੜੇ ਬੜੇ ਜਰਨੈਲ ਜੱਸਾ ਸਿੰਘ ਰਾਮਗੜੀਆ ਵਰਗੇ, ਤੁਸੀਂ ਦੇਖੋਗੇ ਉਹਨਾਂ ਦੀ ਆਪਾਂ ਸ਼ਤਾਬਦੀ ਉੱਤੇ, ਤੁਸੀਂ ਦੇਖਿਆ ਨਾ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਦੇਖੀ ਹੈ ਨਾ, ਕਿਵੇਂ ਉਹ ਦੇਖਿਆ ਦਿਖਾ ਦਿਖਾਇਆ ਜਾ ਰਿਹਾ ਕਿ ਅਸੀਂ ਤੁਹਾਡੇ ਤੋਂ ਘੱਟ ਨਹੀਂ ਗਏ, ਅਸੀਂ ਨਵੇਂ ਜ਼ਮਾਨੇ ਦੇ ਨਵੇਂ ਰਾਜੇ ਮਹਾਰਾਜੇ ਹੀ ਹਾਂ। ਪਰ ਜਿਹੜੇ ਉਹ ਸਾਡੇ ਯੋਧੇ ਜਰਨੈਲ ਕਰ ਗਏ, ਮੈਨੂੰ ਉਹ ਗੱਲ ਚੇਤੇ ਆਉਂਦੀ ਕਿ ਜਦੋਂ ਅਖਬਾਰ ਅਖੀਰ ਦੇ ਸਾਲਾਂ ਵਿੱਚ ਜਦੋਂ ਸਾਡੇ ਸਿੱਖ ਸੰਘਰਸ਼ ਨੂੰ ਢਾਹ ਲੱਗੀ ਆ, ਉਦੋਂ ਵੱਡੇ ਵੱਡੇ ਯੋਧੇ ਸਾਡੇ ਅਖਬਾਰਾਂ ਭਰੀਆਂ ਆਉਂਦੀਆਂ ਸੀਗੀਆਂ ਕਿ ਅੱਜ ਇੱਥੇ ਪੁਲਿਸ, ਅੱਜ ਵੀ ਪੁਲਿਸ ਨੇ ਆਪਣਾ ਜਿਹੜਾ ਤਰੀਕਾ ਉਹ ਬਦਲਿਆ ਨਹੀਂ ਗਾ। ਪੁਲਿਸ ਦੇ ਕੋਲ ਉਦੋਂ ਦੀ ਮੈਂ ਖਬਰ ਪੜ੍ਹਦਾ ਆ ਰਿਹਾ ਹਾਂ, ਉਦੋਂ ਇਹੀ ਹੁੰਦਾ ਸੀਗਾ ਕਿ ਪੁਲਿਸ ਦੇ ਨਾਕਾ ਲਾਇਆ ਸੀਗਾ, ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ, ਸਾਹਮਣੇ ਤੋਂ ਆ ਰਹੇ ਬੰਦਿਆਂ ਨੇ ਗੋਲੀ ਚਲਾ ਦਿੱਤੀ ਤੇ ਪੁਲਿਸ ਨੇ ਜਵਾਬੀ ਫਾਇਰਿੰਗ ਵਿੱਚ ਕੀਤੀ ਤੇ ਦੋ ਖਾੜਕੂ ਮਾਰੇ ਗਏ ਤੇ ਬਾਕੀ ਤਿੰਨ ਹਨੇਰ ਦਾ ਫੈਲ ਚੁੱਕਦੇ ਭੱਜ ਗਏ। ਅੱਜ ਵੀ ਪੁਲਿਸ ਉਹੀ ਥਿਉਰੀ ਤੇ ਚੱਲਦੀ, ਅੱਜ ਵੀ ਉਹੀ ਕੰਮ ਕਰਦੀ ਆ, ਭਾਵੇਂ ਪੁਲਿਸ ਮੈਨੂੰ ਘਰੋਂ ਫੜੇ, ਪਰ ਪੁਲਿਸ ਨੂੰ ਬਾਹਰੋਂ ਦਿਖਾਉਣਾ ਆ ਕਿ ਅਸੀਂ ਨਾਕਾ ਲਾਇਆ ਸੀਗਾ, ਇਹ ਗੱਡੀ ਤੇ ਆ ਰਿਹਾ ਸੀਗਾ, ਕੋਲੇ ਇਹਦੇ ਸਾਲਟ ਸੀਗੀ, ਕੋਲੇ ਇਹਦੇ ਕੁਝ ਵੀ ਸੀਗਾ, ਕਿਉਂਕਿ ਸਾਰਾ ਕੁਝ ਪੁਲਿਸ ਦੇ ਕੋਲ ਹੀ ਪਿਆ ਹੁੰਦਾ ਆ। ਜੇ ਨਹੀਂ ਪਿਆ ਹੁੰਦਾ ਤੇ ਤੁਹਾਨੂੰ ਚੇਤੇ ਆ ਜਾਊਗਾ ਇੰਦਰਜੀਤ ਇੰਸਪੈਕਟਰ ਦਾ ਉਹ ਕਾਰਾ ਜਿਹਦੇ ਕੋਲ 47 ਵੀ ਫੜੀਆਂ ਗਈਆਂ, ਜਿਹਦੇ ਕੋਲ ਚਿੱਟਾ ਦੇ ਪਾਊਡਰ ਵੀ ਫੜਿਆ ਗਿਆ। ਅੱਜ ਵੀ ਦੇਖੋ ਤੁਸੀਂ ਉਸ ਬੰਦੇ ਦੇ ਬਾਅਦ ਕੋਈ ਪੁਲਿਸ ਅਫਸਰ ਰਾਜਜੀਤ ਆਇਆ ਆ ਜਿਹਦਾ ਨਾਂ ਆਇਆ ਆ। ਪਰ ਦੁੱਖ ਇਸ ਗੱਲ ਦਾ ਕਿ ਅਸੀਂ ਆਪਣੇ ਉਹਨਾਂ ਬਾਬਿਆਂ ਨੂੰ, ਮੈਂ ਦੇਖਿਆ ਕਿੰਨੇ ਕੁ ਲੋਕਾਂ ਨੇ ਪੋਸਟਾਂ ਪਾਈਆਂ, ਕਿੰਨੇ ਕੁ ਲੋਕਾਂ ਨੇ ਉਹਨਾਂ ਨੂੰ ਯਾਦ ਕੀਤਾ ਹੋਣਾ ਆ, ਕਿਉਂਕਿ ਇੱਕ ਦੌਰ ਉਹ ਵੀ ਸੀਗਾ ਕਿ ਜਦੋਂ ਸਾਡੇ ਭਰਾਵਾਂ ਦੇ ਝੂਠੇ ਪੁਲਿਸ ਮੁਕਾਬਲੇ ਦੇ ਅਖਬਾਰ ਭਰੇ ਆਉਂਦੇ ਹੁੰਦੇ ਸੀਗੇ, ਸ਼ਾਮ ਨੂੰ 7:30 ਜਿਹੜੀਆਂ ਸਵਾ ਸੱਤ ਖਬਰਾਂ ਆਉਂਦੀਆਂ ਸੀਗੀਆਂ, ਉਹ 'ਚ ਲੋਕ ਇਹੀ ਦੇਖਦੇ ਸੀਗੇ ਕਿ ਅੱਜ ਪੁਲਿਸ ਨੇ ਕਿਹਨੂੰ ਕਿੱਥੇ ਮਾਰ ਦਿੱਤਾ। ਅਤੇ ਅਖੀਰ ਦੇ ਜਿਹੜੇ 2-4 ਮਹੀਨੇ ਸੀਗੇ ਉਹਦੇ ਵਿੱਚ ਤਾਂ ਆਪਾਂ ਦੇਖ ਸਕਦੇ ਹਾਂ ਕਿੱਡਾ ਪੁਲਿਸ ਨੇ, ਕਿਉਂਕਿ ਕਿਵੇਂ ਮਾਰੇ, ਘੇਰ ਘੇਰ ਕੇ ਮਾਰੇ, ਕੋਈ ਸਾਡੇ ਆਪਣੇ ਦੀਆਂ ਗਦਾਰੀਆਂ ਕਰਕੇ ਮਾਰੇ, ਕਿਉਂਕਿ ਅੱਜ ਵੀ ਜੇ ਆਪਾਂ ਪਰਮਜੀਤ ਸਿੰਘ ਪੰਜਵੜ ਨੂੰ ਯਾਦ ਕਰ ਰਹੇ ਹਾਂ, ਪਰ ਸਾਡੀ ਕੌਮ ਇੱਦਾਂ ਦੀ ਆ ਕਿ ਜੇ ਕੁਝ ਬਚ ਗਏ ਉਸ ਸੰਘਰਸ਼ ਦੇ ਵਿੱਚ, ਅਤੇ ਉਹਨਾਂ ਨੂੰ ਸਵਾਲ ਕਰਦੇ ਆ ਕਿ ਤੁਸੀਂ ਬਚ ਕਿਵੇਂ ਗਏ, ਕਿਉਂਕਿ ਭਾਈ ਖਾਲੜਾ ਕਹਿੰਦਾ ਸੀਗਾ ਕਿ ਸ਼ਹਾਦਤ ਉਹ ਨਿਆਮਤ ਆ ਗੁਰੂ ਦੀ ਕਿ ਜਿਹੜੀ ਗੁਰੂ ਦੀ ਕਿਰਪਾ ਬਿਨਾਂ, ਮਿਹਰ ਬਿਨਾਂ ਨਹੀਂ ਮਿਲ ਸਕਦੀ ਗੀ। ਅਤੇ ਜਿਹਨਾਂ ਨੂੰ ਇਹ ਸ਼ਹਾਦਤਾਂ ਮਿਲੀਆਂ
ਉਹਨਾਂ ਨੂੰ ਸਲੂਟ ਆ। ਪਰ ਮੈਂ ਆਪਣੀ ਕੌਮ ਦੇ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਕੌਮ ਬਹੁਤ ਅਮੀਰ ਆ, ਸਾਡਾ ਵਿਰਸਾ ਬਹੁਤ ਅਮੀਰ ਆ, ਅਸੀਂ ਬਹੁਤ ਦਲੇਰ ਲੋਕ ਹਾਂ, ਤਕੜੇ ਲੋਕ ਹਾਂ, ਪਰ ਅਸੀਂ ਇੱਕ ਵੀ ਅੱਜ ਤੱਕ ਉਹ ਯਾਦਗਾਰ ਨਹੀਂ ਬਣਾ ਸਕੇ ਉਹਨਾਂ ਯੋਧਿਆਂ ਦੀ ਕਿ ਸਾਡੇ ਬੱਚੇ ਜਾ ਕੇ ਦੇਖਣ ਕਿ ਉਹ ਸੰਘਰਸ਼ ਸਾਡੀ ਪ੍ਰਾਪਤੀ ਕੀ ਸੀਗੀ। ਬਹੁਤ ਲੋਕਾਂ ਨੂੰ ਮੇਰੀ ਇਹ ਵੀਡੀਓ 'ਤੇ ਇਤਰਾਜ਼ ਹੋਊਗਾ ਕਿ ਉਹ 'ਚ ਸਾਡੇ ਹਿੰਦੂ ਮਾਰੇ ਗਏ। ਮੈਂ ਕਿਸੇ ਦੇ ਮਰਨ ਦੀ ਗੱਲ ਨਹੀਂ ਕਰਦਾ ਹੈਗਾ, ਮੈਂ ਕਿਉਂਕਿ ਮੈਂ ਏਜੰਸੀਆਂ ਦੀ ਉਸ ਸਿਸਟਮ ਦੀ ਗੱਲ ਕਰਦਾ ਹਾਂ। ਜੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਤੋਪਾਂ ਨਾ ਚੱਲਦੀਆਂ, ਜੇ ਸੰਤਾਂ ਨੂੰ ਸ਼ਹੀਦ ਨਾ ਕੀਤਾ ਜਾਂਦਾ ਤੇ ਇਹ ਕੁਝ ਨਹੀਂ ਹੋਣਾ ਸੀਗਾ। ਤੇ ਜੇ 1978 ਦੇ ਵਿੱਚ ਸਾਡੇ 13 ਸਿੱਖ ਨਿਰੰਕਾਰੀ ਉਸ ਟਾਈਮ ਸ਼ਹੀਦ ਨਾ ਕਰਦਾ ਜਦੋਂ ਉਹ ਸਿਰਫ ਸਮਝਾਉਣ ਵਾਸਤੇ ਗਏ ਸੀਗੇ, ਕਿਉਂਕਿ ਅੱਜ ਜਿਹੜਾ ਸਾਡਾ ਅੱਜ ਅਸੀਂ ਪੜ੍ਹ ਲੈ ਕੇ ਕਿਤੇ ਕਿਤੇ ਬੋਝਦਲ ਜ਼ਰੂਰ ਹੋ ਗਏ ਹਾਂ, ਅਸੀਂ ਸੋਚਣ ਲੱਗ ਪਏ ਹਾਂ ਕਿ ਕੱਲ੍ਹ ਦਾ ਨੁਕਸਾਨ ਕੀ ਹੋਊਗਾ। ਪਰ ਅੱਜ ਵੀ ਹੈ ਸਾਹਿਬ ਸਿੰਘ ਵਰਗੇ ਬੰਦੇ ਜਿਹੜੇ ਬੇਅਦਬੀ ਦਾ ਬਾਲਣ ਹੋਏ ਵਕਾਲਤ ਛੱਡ ਕੇ ਨਾਲੇ ਵਕੀਲ ਸੀ ਬੰਦਾ ਤੇ ਹਥਿਆਰ ਫੜ ਲੈਂਦਾ ਆ। ਜੇ ਇੱਕ ਬੰਦਾ ਅਦਾਲਤ ਦੇ ਦੇਖੋ ਸਾਰਾ ਕੁਝ ਪਤਾ ਉਹਨੂੰ ਕਾਨੂੰਨ ਦਾ ਇਨਸਾਫ ਦਾ, ਤੇ ਫਿਰ ਬੰਦਾ ਜੇ ਪਿਸਤੌਲ ਫੜਦਾ ਆ ਮਰਿੰਡੇ ਵਾਲੀ ਘਟਨਾ ਦੇ ਬਾਅਦ, ਤੇ ਤੁਸੀਂ ਸਮਝੋ ਕਿ ਸਾਡਾ ਜਿਹੜਾ ਸਿਸਟਮ ਆ ਸਾਡੇ ਇਨਸਾਫ ਨੂੰ ਕਿੱਥੇ ਖੜਾ ਆ, ਸਾਡੇ ਵਾਸਤੇ ਇਨਸਾਫ ਹੈ ਕਿੱਥੇ। 84 ਦੇ ਬਾਅਦ ਸਾਡੇ ਯੋਧੇ ਤਾਂ ਮਿੰਟੋ ਮਿੰਟੀ ਫਾਂਸੀ ਲਾ ਤੇ ਭਾਈ ਜਿੰਦਾ ਤੇ ਸੁੱਖਾ, ਪਰ ਜਿਹੜੇ ਆ ਟਾਈਟਲ ਵਰਗੇ, ਜਿਹੜੇ ਸੱਜਣ ਕੁਮਾਰ ਵਰਗੇ, ਜਿਹੜੇ ਆ ਕਮਲਨਾਥ ਵਰਗੇ ਆ, ਅੱਜ ਵੀ ਕੁਰਸੀਆਂ ਤੇ ਬੈਠੇ ਆ ਤੇ ਸਾਡੇ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਰਲ ਕੇ ਉਹ ਪ੍ਰਚਾਰ ਵੀ ਕਰਦੇ ਆ ਤੇ ਇਹਨੂੰ ਨਿਰਦੇਸ਼ ਵੀ ਦਿੰਦੇ ਆ। ਪਰ ਕੁਰਸੀਆਂ ਸਭ ਨੂੰ ਪਿਆਰੀਆਂ ਆ, ਸੱਤਾ ਸਭ ਨੂੰ ਪਿਆਰੀ ਆ, ਕਿਉਂਕਿ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਅਕਾਲ ਤਖਤ ਸਾਹਿਬ ਤੇ ਤੋਪਾਂ ਚੱਲਦੀਆਂ ਆ, ਸੰਤ ਸ਼ਹੀਦ ਹੁੰਦੇ ਆ, ਕੋਈ 8-8, 9-9 ਸਾਲ ਦੇ ਪੁਲਿਸ ਮੁਕਾਬਲੇ ਬੁਲਾ ਕੇ ਆ ਖੜ ਕਿਉਂ ਕਹਿ ਪੁਲਿਸ ਮਾਰਦੀ ਆ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਲੀਡਰ ਉਹ ਜਿਹੜਾ ਕੁਰਸੀ ਤੇ ਸੱਤਾ ਦਾ ਸਿਰ ਭੁੱਖਾ, ਇਹਨੂੰ ਹੋਰ ਕੀ ਲੱਗੇ ਸਾਡਾ ਇੱਥੇ। ਜੇ ਇਹ ਲੋਕ ਚਾਹੁੰਦੇ ਤੇ ਦੇਖੋ ਜਦੋਂ 97 ਦੀ ਸਰਕਾਰ ਆਈ ਸੀਗੀ ਤੇ ਕੀ ਕਿਹਾ ਗਿਆ ਸੀਗਾ ਕਿ ਜਿੰਨਾ ਪੁਲਿਸ ਆਪਣੇ ਵਧੀਕੀਆਂ ਕੀਤੀਆਂ ਆ, ਜਿਹੜੇ ਸਾਡੇ ਪੁੱਤ ਮਾਰੇ ਆ ਤੇ ਉਹਨਾਂ ਤੋਂ ਗਿਣ ਗਿਣ ਕੇ ਬਦਲੇ ਲਵਾਂਗੇ। ਤੇ ਆਹੀ ਅਜੀਤ ਅਖਬਾਰ ਮੈਂ ਨਾਲ ਇਹ ਗੱਲ ਕਰਦਾ ਹੁੰਦਾ ਆ ਤੇ ਇਹਦਾ ਜਿਹੜਾ ਪ੍ਰਬੰਧਕ ਆ, ਜਿਹੜਾ ਮੁੱਖ ਸੰਬੰਧਕ ਆ, ਤੇ ਇਸ ਬੰਦੇ ਨੇ ਇੱਥੇ PAP ਦੀ ਗਰਾਊਂਡ ਦੇ ਵਿੱਚ ਬਾਦਲ ਸਾਹਿਬ ਦੀ ਉਹਨਾਂ ਅਫਸਰਾਂ ਨਾਲ ਮੁਲਾਕਾਤ ਕਰਾਈ ਤੇ ਦੇਖੋ ਸਾਰੇ ਮਾਫ਼ ਕੀਤੇ ਗਏ ਉਹ। ਉਦੋਂ ਬਾਅਦ ਚ ਚਾਹੇ ਉਹ DGP ਸੈਣੀ ਲਾਇਆ, ਚਾਹੇ ਉਹ ਜਿਹੜਾ ਅਜ਼ਹਰ ਆਲਮ ਸੀਗਾ ਉਹਨੂੰ MLA ਬਣਾਇਆ, ਪੰਥਕ ਪਾਰਟੀ ਦੇ ਵਿੱਚ ਉਹਨੂੰ ਅਹੁਦੇ ਦੇ ਕੇ ਨਵਾਜਿਆ ਗਿਆ ਤੇ ਹੁਣ ਇਹ ਮਾਫ਼ੀਆਂ ਮੰਗਦੇ ਆ, ਮਾਫ਼ੀਆਂ ਮੰਗੋ। ਉਦੋਂ ਬਾਅਦ ਚ ਕੀ ਕੁਝ ਹੋਇਆ, 2 ਸਿੱਖ ਸ਼ਹੀਦ ਹੋਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਪੁਲਿਸ ਅਣਪਛਾਤੀ ਹੋ ਗਈ। ਤੇ ਜੇ ਉਸ ਟਾਈਮ ਨੂੰ ਦੇਖ ਕੇ ਦੇਖੋ ਕਿ ਉਦੋਂ ਜੇ ਅਕਾਲ ਤਖ਼ਤ ਸਾਹਿਬ ਤੇ ਸੰਤ ਭਿੰਡਰਾਂਵਾਲਾ ਬੈਠਾ ਸੀਗਾ ਤੇ ਪੰਜਾਬ ਦੇ 29 ਗੁਰੂ ਘਰਾਂ ਦੇ ਬਾਹਰ ਫਾਇਰਿੰਗ ਕਿਉਂ ਕੀਤੀ ਗਈ, ਉਹਨਾਂ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ, ਕਾਨਪੁਰ ਦੇ ਵਿੱਚ ਗੋਲੀਆਂ ਕਿਉਂ ਚਲਾਈਆਂ ਗਈਆਂ, ਸਿੱਖਾਂ ਨੂੰ ਫੜ ਕੇ ਕੁੱਟਿਆ ਕਿਉਂ ਗਿਆ, ਪੱਗਾਂ ਲਾਈਆਂ ਗਈਆਂ, ਕੇਸ ਕੱਟੇ ਗਏ, ਉਦੋਂ ਕੀ ਕਸੂਰ ਸੀਗਾ? ਅਕਾਲ ਤਖ਼ਤ ਦਾ ਕੱਲ ਭਿੰਡਰਾਂਵਾਲਾ ਬੈਠਾ ਸੀ ਨਾ, ਜੇ ਭਿੰਡਰਾਂਵਾਲਾ ਫੜਨਾ ਸੀਗਾ, ਜੇ ਗਲਤ ਸੀ ਤਾਂ ਹੁਣ ਜੋ ਕੁਝ ਹੋਇਆ ਆ ਤੁਸੀਂ ਹੁਣ ਦੇਖੋ ਕੀ ਹੋਇਆ ਆ। ਹੁਣ ਕੀ ਖਾਲਸਣ ਮਰ ਰਿਹਾ ਸੀ ਇੱਥੇ? ਇੰਨਾ ਪ੍ਰਚਾਰ ਕੀਤਾ ਗਿਆ ਕਿ ਜੇ ਅਸੀਂ 18 ਮਾਰਚ ਨੂੰ ਐਕਸ਼ਨ ਨਾ ਕਰਦੇ ਤੇ ਇੱਥੇ ਪਤਾ ਕੀ ਹੋ ਜਾਂਦਾ, ਦੇਸ਼ ਟੁੱਟ ਜਾਂਦਾ। ਕੱਲ ਵੀ ਕੇਜਰੀਵਾਲ ਗੱਲ ਕਰਦਾ, ਕਹਿੰਦਾ ਕਿ ਅਸੀਂ ਗੋਲੀ ਨਹੀਂ ਚਲਾਈ। ਉਹ ਭਰਾਵਾ ਚਲਾਉਣੀ ਕਿੱਥੇ ਸੀਗੀ? ਗੋਲੀ ਚਲਾਉਣੀ ਕਿੱਥੇ ਸੀਗੀ? ਅਸੀਂ ਅੱਤਵਾਦੀ ਲੋਕ ਹਾਂ ਹਮੇਸ਼ਾ, ਅੱਜ ਵੀ ਅਸੀਂ ਆਪਣੇ ਹੱਕ ਮੰਗਾਂਗੇ, ਅੱਤਵਾਦੀ ਹਾਂ। ਤੇ ਫਿਰ ਆਪਾਂ ਉਹਨਾਂ ਲੋਕਾਂ ਨੂੰ ਕਿਵੇਂ ਕਹਿ ਸਕਦੇ ਹਾਂ? ਹੈਂ, ਉਦੋਂ ਤਾਂ ਸਾਡੇ ਕੋਲ ਆਹ ਸਾਧਨ ਨਹੀਂ ਸੀਗੇ, ਅੱਜ ਤਾਂ ਇੰਨੇ ਨੈੱਟ ਦੇ ਸਾਧਨ, ਇੰਨੇ ਕੈਮਰੇ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਖਾਂ 'ਚ ਘੱਟਾ ਪਾਦਾ ਸਾਡੇ। 18 ਮਾਰਚ ਤੋਂ ਬਾਅਦ ਜੋ ਕੁਝ ਹੋਇਆ, ਉਦੋਂ ਬਾਅਦ 'ਚ ਜਾ ਕੇ ਕੀ ਕੁਝ ਰੋਡੇ ਪਾਣੀ ਦਿਖਾਇਆ ਗਿਆ, ਕਿਵੇਂ ਕੀਤਾ ਗਿਆ, ਤੇ ਉਹ ਸਾਨੂੰ ਸਾਰਾ ਕੁਝ ਦੇਖੋ ਤੁਸੀਂ। ਹੈਂ, ਬਿਲਕੁਲ ਬਿਲਕੁਲ ਜੱਸੀ ਬਾਈ, ਇਹਨਾਂ ਲੋਕਾਂ ਵੱਲ ਦੰਗੇ ਹੀ ਆ ਨਾ, ਇਹਨਾਂ ਲੋਕਾਂ ਨੇ ਕਤਲਿਆ ਵੀ ਨਹੀਂ ਹੈਗਾ ਨਾ, ਕਿਉਂਕਿ ਜੇ ਉਹ ਦੰਗੇ ਹੁੰਦੇ, ਜੇ 2 ਕੌਮਾਂ 'ਚ ਫਿਰਕੇ 'ਚ ਹੁੰਦੇ ਤਾਂ ਇਹ ਸਭ ਤਾਂ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ, ਗਲਾਂ 'ਚ ਟਾਇਰ ਪਾ ਕੇ ਸਾੜਿਆ। ਠੀਕ ਹੈ, ਇਹਨਾਂ ਦੀ ਬਾਈ ਕੀ ਗੱਲ ਕਰਨੀ ਹੈ? ਇਹ ਤਾਂ ਬੰਦੇ ਉਹ ਆ ਜਿਹੜੇ ਪੰਜਾਬ ਦੇ ਵਿੱਚ ਇੱਕ ਬੂਟਾ ਨਾ ਲਾ ਕੇ ਹਰਿਆਵਲ ਦੱਸਦੇ ਨੇ ਤੇ 1000 ਕਰੋੜ ਰੁਪਇਆ ਪੰਜਾਬ ਦਾ ਖਾ ਜਾਂਦੇ ਆ। ਜੇ ਹੁਣ ਭਗਵੰਤ ਮਾਨ ਨੇ ਕੋਈ ਥੋੜ੍ਹੀ ਬਹੁਤ ਗੱਲਬਾਤ ਕੀਤੀ ਸੀਗੀ, ਆਪਾਂ ਉਹਦੇ ਹੱਕ ਵਿੱਚ ਹਾਂ ਕਿ ਜਾਂਚ ਤਾਂ ਕਰਵਾਓ। ਸੁਖਪਾਲ ਸਿੰਘ ਖਹਿਰਾ ਕਹਿੰਦਾ ਹੁੰਦਾ ਸੀਗਾ ਜਿਹੜੀ ਉਹ ਯਾਦਗਾਰ ਬਣਾਈ ਆ, ਵੀ ਉਹ 'ਚ ਕਿੰਨਾ ਕੁਝ ਹੋਇਆ ਆ, ਕੀ ਕੁਝ ਹੋਇਆ ਆ, ਕਿਉਂਕਿ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਨਹੀਂ ਹੈਗੀ। ਪਰ ਆਪਾਂ ਉਹਨਾਂ ਯੋਧਿਆਂ ਨੂੰ ਯਾਦ ਕਰਦੇ ਆਪਾਂ ਤਾਂ ਅੱਜ ਉਹਨਾਂ ਨੂੰ ਸਤਿਕਾਰ, ਆਪਣੇ ਕੋਲ ਕੋਈ ਸ਼ਬਦ ਹੀ ਨਹੀਂ ਹੈਗੇ, ਚਾਹੇ ਗੁਰਜਾਨ ਸਿੰਘ ਬੋਧ ਸਿੰਘ ਵਾਲਾ ਹੋਵੇ। ਦੇਖੋ ਕਿੰਨਾ ਤਸ਼ਦਦ ਦੇ ਪਰਿਵਾਰ ਨੇ ਸਿਆ, ਕਿੰਨੇ ਜ਼ੁਲਮ ਸਹੇ ਆ, ਮਾਪਿਆਂ ਤੱਕ ਨੂੰ ਨਹੀਂ ਬਖਸ਼ਿਆ। ਜੇ ਕੋਈ ਬੰਦਾ ਜ਼ੁਲਮ ਕਰਦਾ ਆ ਤੇ ਉਹਨੂੰ ਫੜੋ ਨਾ। ਦੇਖੋ ਹਿਸਾਬ ਕਿਤਾਬ ਲਾ ਕੇ ਪੁਲਿਸ ਨੇ ਮਾਰੇ, ਪੁਲਿਸ ਨੇ ਸਾੜੇ, ਤੇ ਜੇ ਉਸ ਗੱਲ ਨੂੰ ਲੈ ਕੇ ਤੁਰਿਆ ਜਸਵੰਤ ਸਿੰਘ ਖਾਲੜਾ ਤੇ ਉਹਨਾਂ ਦੇ ਵਿੱਚ ਰਲਾ ਦਿੱਤਾ। ਅੱਜ ਤੱਕ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਲਾਸ਼ ਉਹ ਕਿੱਥੇ ਗਈ ਆ? ਕੋਈ ਸਬੂਤ ਹੈ ਕਿਸੇ ਕੋਲ? ਅੱਜ ਤੱਕ ਕੋਈ ਪੁਲਿਸ ਦਾ ਬੰਦਾ ਦੱਸ ਸਕਿਆ? ਜਿਹੜੇ ਬਾਹਰ ਬੈਠੇ ਜਾ ਕੇ ਉਹ ਹੀ ਦੱਸ ਦੇਣ
चलो पिंकी कैट झूठा आ जो मर्जी आ बेशक उन्हें अपने पर्दे जाहिर किए आ पर जे वह गल्ला ना दसदा बेशक उन्हें सिख संघर्ष नूं कमजोर करन दी साडे योधे ने किरदार नूं खत्म करन दी कोशिश की आ पर गल नूं समझो कि साडा दुश्मन आ वह सच तां बोल नहीं सकदा गा वह साडे योधिआं दी सिफ़त तां कर नहीं सकदा गा पर कुलदीप सिंह बराड़ वर्गे लिख भी जांदे आ परमात्मा लिखवा के भी दिंदा आ पर अज साडा अखलाक किथे आ अज क्योंकि जो सवेर की एक खबर मैं हमने शाम को सुनी है किसी भरा ने पोस्ट पाई तो मन याद दिन चाहे चेते आए कि जो गुरजंट सिंह बोध संघल की खबर पढ़ी सी जो सुखदेव सिंह बब्बर की खबर पढ़ी सी कि उदो भी किमें केस खिलारे फोटोवें कि तरीके खाईदे सके तो चेते करो भाई जुगराज सिंह तूफान जे ये लोग गलत होंगे गलत राहों पर होंगे तो पांच पांच लख दे कट्ठ नहीं होंगे गे उन्हां दे परिवार दे किरदार देखो कहिंदे पंज बोरियां भोग ते नोटां दीआं भर गईआं सीगीआं ते सारीआं कहिंदे टकसाल नूं चकातीआं के लै जाओ चक्के ते अज वाले कित्थे खड़े आ हैं अज ढंडरी वर्गे शराब दीआं मशहूरियां करदे फिरदे आ साडा किरदार कित्थे गिआ चला जे अहीं प्राप्ति दी गल करदे आ ते साडी प्राप्ति साडा सिख राज क्योंकि जिन्हां लोकां ने राज कीता आ उन्हां चों राज दी चिंग नहीं जा सकदी की अज इह गल्लां करदे आ पर खालसा राज साडा अज वी जो दुनिया का कोई इतिहास बह के लिखता है कोई निरपक्ष होकर लिखता है अज भी हरी सिंह नलवे वर्गे सरदारा महाराज रणजीत सिंह राज खूबसूरत राज दसते हैं अज भी वह चंगे शासक दसते हैं पर अज भी जो साडे अपने लोग आ जिन्हों अं कहने जिन्होंने बाबे नानक के नाम के उत्ते सारा कुछ बनाया जिन्हें सब कुछ अपना खड़ा किया स्पोक्समैन वर्गे है लोगों का पैसे मंगे बाबे नानक के नाम के उत्ते जो सारा कारोबार सैट हो गया हुण सब तो वध ये बोलता है तो सिखां दे खिलाफ बोलता वह अखबार तो टीवी चैनल जे सब तो वध पंजाब दा हमदर्द खवाउंदा आ अजीत वाला तो सब तो सिखां दे खिलाफ तो कौम के खिलाफ ये लोग बोलते हैं तो फिर कि जाके रोइए साडी कौम दा जहिदा किन्ने वारी बेनती कर चुके आ कि कोई टीवी चैनल साडा अपना होवे कोई अखबार साडा अपना होवे साडा रसाला कोई अपना होवे असीं हर महीने उहनूं रैंकिंग करिए असीं अपने योधिआं जरनैलां दी गलबात करिए इहनूं दसीए मैं हुणे इह गल करदा सी मेरे घरे मेरे पुत्तरों नूं पता गा कि पंज सिंह पंजवर कौन आ क्योंकि तो गल ही नहीं हुंदी किते अजे तां लोग डरदे आ गल्लां करन तों कहीं गल करांगे अज सारे उहनां योधिआं दी सियान स्टोरी सुना दूंगा मैं जिन्ना कि मैनूं पता आ पर क्योंकि बाकी भी सुनाउणगे इह लाइव तां करन लगा कि उहनां लोकां नूं भी याद करिए जिहड़े साडे वास्ते लड़े आ जिहड़े अज आ वीर ने कमेंट किया खाखी निकल आया का तुम सोच के देखो कि अज धड़ा धड़ा से कुर्सियों के पिछे सारी अपनी सियासत छड के अपने सिख फलसफे छड के अपने सिद्धांत को छड के बीजेपी शामिल हो रहे हैं तो बीजेपी वह जमात जी हमेशा प्रचार किया जा कि सिखा की दुश्मनी आ पार्टियां वर्गी पार्टी होंगी कोई गल नहीं सी पर जो पिछे बैठी RSS आई दुश्मनी आ प्रचार कर दी कि हिंदू राष्ट्र एक बोली एक देश एक कानून फिर साडे सिखां मुखे कानून क्यों नहीं हुंदा गा जो साडे मुखे साडे दंगियां दे जिहड़े दोषी तुसीं आपणे देखो लोकां दे घर ढा दिंदे आ अतीक जमे कोले खड़ के मरवा दिंदे आ पर साडे मुखे फिर साडे मुखे क्यों नहीं इंसाफ गा सिद्धू मूसेवाल दे दुश्मन नूं देखो वह लोग वीडियो बनाउंदे आ लाइव करदे आ के है उहनां दे लाइव चल जांदियां आ ते इत्थे इंसाफ दी गल ही कोई नहीं तुरदी कित्थे कहीए सानूं इंसाफ हैगा आ देखो जे अज गल करिए जटाने की बलविंदर जटाने सारा परिवार साड़ दिता उहदा घर बार साड़ दिता की गलती सी उहदे बच्चों की गलती सी उहदी मां की क्यों क्योंकि ये लोग तकड़े सीगे जदों भी चाहिया इन्हां लोकां ने जिवें चाहिया उवें कीता आ कहो खानपुर का कांड किवें भुल सकते हैं कि पापी पूजे ने की कीता आ पर साडे जो किहनूं पता आ कौन लोग आ एक फिल्म बन के उस ते आई असीं लोगों ने रिजैक्ट कर दिती साडे वास्ते गीत गाउंदा आ अपणी लाइव देख लो तुसीं यार किन्ने क लोग सुन रहे हैं आप किन्ने क लोग शेयर कर रहे हैं तो बाद च किन्ने क लोग भरासने देनगी दे विच क्यों क्योंकि असीं अपनी गल सुननी नहीं चाहते असीं अपने वास्ते जो साडी गल आ उही क्योंकि सानू सवाद सानू चस्का सानू ओह चीज चाहीदी आ जिहड़ी चटपटी होवे इत्थे लाल चंद कटारू की गल करदे होईए उहदी वीडियो की गल करदे होईए ये देखो किन्नी लोग जुड़ जाणगे भी आज हुण कह दईए आप वीडियो दिखाउण लगे विच तो हुण 200 बंदा भी हो जू ये दिखा ते आ पर इहदे नाल की फर्क पैण लगा आ क्योंकि जे तुसीं अपने जज्बात जे तुसीं अपनी गल ही नहीं कहणगी तो फिर भावें तुहानूं 500 बंदा दे भावें 5000 बंदा देखदा होवे जे तुसीं अपनी जमीर ते नहीं खड़े गे जे तुसीं संधान ते नहीं खड़े गे जे तुहाडे दिल च अपने दर्द ही नहीं हैगी तो फिर की आ परमात्मा कहिंदा जो तुसीं किहदा दुख देख के किहदा दर्द देख के तुसीं पीड़ महसूस करदे आ तुसीं चीस वटदे आ
ਤੇ ਪਰਮਾਤਮਾ ਕਹਿੰਦਾ ਸਹੀ ਬਣਾਇਆ ਮੈਂ ਬੰਦਾ ਤੇ ਜੇ ਅਗਰ ਰੋਜ਼ ਮਾਰ ਜਾਂਦੇ ਕਿਸੇ ਨੂੰ ਮੌਕੇ ਔਖੇ ਮੌਕੇ ਤੇ ਦੇਖ ਕੇ ਕਹਿੰਦੇ ਛੱਡ ਤੇ ਰੋਜ਼ ਦਾ ਕੰਮ ਆ ਤੇ ਪਰਮਾਤਮਾ ਦਾ ਪੱਥਰ ਦਾ ਬਣਾ ਕੇ ਮੈਂ ਗਲਤੀ ਕਰ ਲਈ ਆ। ਹੁਣ ਇਹ ਦੇਖਣਾ ਆਪਾਂ ਕਿ ਸਾਡੀ ਕੌਮ ਵਾਸਤੇ ਨਿਕਲੇ ਯੋਧੇ ਅਸੀਂ ਉਹਨਾਂ ਵਾਸਤੇ ਬੋਲਣਾ, ਅਸੀਂ ਤਾਂ ਬੋਲ ਨਹੀਂ ਸਕਦੇ ਹਾਂ ਕਿਉਂਕਿ ਹੁਣ ਉਹਦਾ ਟਾਈਮ ਰਹਿ ਨਹੀਂ ਗਿਆ ਗਾ। ਹੁਣ ਟੇਬਲ ਤੇ ਦੇਖੋ ਕਿੰਨੇ 37-38 ਸਾਲ ਹੋ ਗਏ ਆ, ਅੱਜ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਸੀਗਾ ਤੇ ਉਸ ਟਾਈਮ ਤੇ ਸ਼੍ਰੋਮਣੀ ਪ੍ਰਬੰਧਕ ਦੇ ਪ੍ਰਧਾਨ ਧਾਮੀ ਕਹਿੰਦਾ ਯਾਰ ਤੇ ਲਗਾਤਾਰ ਅਸੀਂ ਸੈਂਟਰ ਤੋਂ ਟਾਈਮ ਮੰਗ ਰਹੇ ਹਾਂ, ਭਾਰਤ ਸਰਕਾਰ ਨੂੰ ਟਾਈਮ ਨਹੀਂ ਦੇ ਰਹੀ। ਦੇਖੋ ਸਾਡੀ ਹਾਲਾਤ ਕੀ ਆ, ਸਾਡੀ ਵਿਚਾਰੀ ਦੇਖੋ ਕਿ ਸਾਡੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿ ਰਿਹਾ ਹੋਵੇ ਕਿ ਅਸੀਂ ਟਾਈਮ ਮੰਗ ਰਹੇ ਹਾਂ ਤੇ ਸਾਨੂੰ ਭਾਰਤ ਸਰਕਾਰ ਟਾਈਮ ਨਹੀਂ ਦੇ ਰਹੀਗੀ। ਦੇਖੋ ਭੋਗ ਦੇ ਉੱਤੇ ਸੰਬੋਧਨ ਕਰਨਾ ਪੈ ਰਿਹਾ ਸਾਨੂੰ ਉਹਨਾਂ ਲੋਕਾਂ ਨੂੰ ਤੇ ਉਹ ਸੰਬੋਧਨ ਉੱਤੇ ਇੱਕ ਟਿੱਕਾ ਭਰ ਵੀ ਨਹੀਂ ਬੋਲਦੇ ਗੇ, ਉਹ ਤੇ ਤਿਣ ਭਰ ਵੀ ਨਹੀਂ ਬੋਲਦੇ ਕਿ ਅਸੀਂ ਬੰਦੀ ਸਿੰਘ ਛੱਡਾਂਗੇ ਕਿ ਨਹੀਂ ਛੱਡਾਂਗੇ। ਪਰ ਸਾਡੇ ਲੋਕ ਅੱਜ ਵੀ ਆ ਜਲੰਧਰ 'ਚ ਹੈਰ ਹੈਰ ਕਰਦੇ ਫਿਰਦੇ ਆ, ਜਿਹੜੇ ਪੰਥਕ ਪਰਿਵਾਰ ਖਵਾਉਂਦੇ ਆ ਅੱਜ ਵੀ ਬੀਜੇਪੀ ਦੇ ਝੰਡੇ ਲਈ ਫਿਰਦੇ ਆ। ਤੇ ਕੀ ਕਹੀਏ, ਸੱਤਾ ਕੁਰਸੀਆਂ ਨਾਲ ਚੜੀਆਂ ਜਾਣੀਆਂ, ਦੱਸੋ ਕੀ ਲੈ ਗਿਆ ਨਾਲ ਬਾਦਲ। ਇੱਥੇ ਕਈ ਭਰਾ ਕਹਿੰਦੇ ਕਿ ਤੂੰ ਬਾਦਲ ਦੇ ਉੱਧਰ ਮੈਂ ਭਰਾਵਾ ਪੋਸਟ ਪਾ ਬੈਠਾ, ਮੈਥੋਂ ਤਾਂ ਗਲਤੀ ਹੋ ਗਈ ਬਹੁਤ ਵੱਡੀ। ਪਰ ਜੇ ਕਿਸੇ ਨੇ ਸਮਝਣਾ ਹੁੰਦਾ ਵੀ ਉਹਨੇ ਲਿਖਿਆ ਕੀ ਆ, ਉਹ ਤਾਂ ਤੁਸੀਂ ਸਮਝੇ ਨਹੀਂ। ਪਰ ਹਾਂ, ਮਰ ਗਿਆ ਉਹਦੇ ਨਾਲ ਗੱਲ ਖਤਮ ਹੋ ਗਈ, ਪਰ ਜਿਹੜੇ ਉਹਦੇ ਦੁਖਾਂ ਤੇ ਆ ਜੇ ਅੱਜ ਇੱਥੇ ਗੱਲ ਕਰ ਰਹੇ ਹਾਂ ਤੇ ਜਿਹੜੇ ਪਰਿਵਾਰ ਦੇਖੋ ਪਾਕਿਸਤਾਨ ਪਹੁੰਚੇ ਛੱਡ ਕੇ ਤੇ ਉਹ ਕੌਣ ਛਲਾ ਗਿਆ ਉਹਨਾਂ ਨੂੰ ਦੇਸ਼ ਇੱਥੋਂ, ਅੱਜ ਉਹ ਤੇ ਗੱਲ ਕਰ ਲਓ ਨਾ ਹੁਣ ਕੀ ਹੋ ਗਿਆ। ਜੇ ਕੋਈ ਬੰਦਾ ਕਿਸੇ ਟਾਈਮ ਤੇ ਕਿਸੇ ਨੂੰ ਯਾਦ ਕਰਦਾ ਕਿਸੇ ਗੱਲ ਦੇ ਉੱਤੇ ਕਰਦਾ, ਅੱਜ ਕਰੋ ਹਾਂ ਯਾਦ ਅੱਜ ਉਹਨੇ ਕੀ ਕੀਤਾ ਸਾਡੇ ਵਾਸਤੇ। ਜਿਹੜੇ ਇਹ ਲੋਕ ਗਏ ਦੇਸ਼ ਛੱਡ ਕੇ ਬਗਾਨਿਆਂ ਮੁਲਕਾਂ 'ਚ ਗੁੰਮਨਾਮੀ ਦੀ ਜ਼ਿੰਦਗੀ ਜਿਉਂ, ਇਹਨਾਂ ਲੋਕਾਂ ਨੇ ਸੌਖਾ ਨਹੀਂ ਹੁੰਦਾ ਉਹਨਾਂ ਦੇ ਵਿੱਚ ਜਾ ਕੇ ਰਹਿਣਾ, ਪਰ ਫਿਰ ਵੀ ਕਿਉਂਕਿ ਜਦੋਂ ਆਪਣੀ ਜਾਨ ਤਾਂ ਜ਼ਿੰਦਗੀ ਦਾ ਸੇਵ ਕਰਨੀ ਹੈ ਨਾ। ਪਰ ਅੱਜ ਕੀ ਹੋ ਗਿਆ, ਅੱਜ ਵੀ ਤਾਂ ਪਹਿਲਾਂ ਕੁਝ ਦਿਨ ਪਹਿਲਾਂ ਆਪਾਂ ਦੇਖਿਆ ਹਰਪ੍ਰੀਤ ਸਿੰਘ PhD ਦੀ ਮੌਤ ਦੀ ਗੱਲ, ਪਾਕਿਸਤਾਨ ਨੇ ਮੰਨੀ ਤੱਕ ਨਹੀਂ। ਅੱਜ ਸਾਡੇ ਪਰਮਜੀਤ ਪੰਗੜ, ਦੇਖੋ ਜੇ ਪੰਜਾਬ 'ਚ ਲੋਕ ਹੁੰਦੇ ਅੱਜ ਕਿੱਡੇ ਵੱਡੇ ਨਾਇਕ ਹੁੰਦੇ। ਪਰ ਮੈਂ ਦਾਅਵੇ ਨਾਲ ਕਹਿੰਦਾ ਅਸੀਂ ਉਹ ਲੋਕ ਹਾਂ, ਭਾਵੇਂ ਅੱਜ ਬਿੱਟੂ ਖੜਾ ਹੋ ਜਾਵੇ, ਭਾਵੇਂ ਬਾਬਾ ਬਖਸ਼ੀ ਸਿੰਘ ਖੜਾ ਹੋ ਜਾਵੇ, ਭਾਵੇਂ ਕਿ ਉਹ ਸਿੱਖ ਸਿੰਘਾਂ ਦਾ ਹੋਰ ਯੋਧਾ ਕੋਈ ਖੜਾ ਹੋ ਜਾਵੇ, ਜੇ ਅਸੀਂ ਜ਼ਮਾਨਤ ਜ਼ਬਤ ਨਾ ਕਰਾਈ ਤਾਂ ਅਸੀਂ ਪੰਜਾਬੀ ਕਾਹਦੇ ਹਾਂ, ਸਾਨੂੰ ਕਿਸੇ ਦੀ ਕੁਰਬਾਨੀ ਨਾਲ ਕੋਈ ਮਸਲਾ ਨਹੀਂ ਗਾ। ਮੈਂ ਦੇਖਿਆ ਉਸ ਇਲਾਕੇ ਮਾਝੇ ਦੇ ਵਿੱਚ ਲੋਕ ਬੀਬੀ ਖਾਲੜਾ ਨੂੰ ਪੁੱਛਦੇ ਸੀਗੇ ਕਿ ਕਿੰਨਾ ਗੁੜ ਪਾਉਣ ਦੇਵੇਗੀ। ਮੈਂ ਮਾਝੇ ਦੇ ਉਹਨਾਂ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਆ ਕਿ ਗੁੜ ਜ਼ਰੂਰੀ ਸੀਗਾ ਕਿ ਭਾਈ ਖਾਲੜਾ ਦੀ ਕੁਰਬਾਨੀ। ਮੈਂ ਕਦੇ ਜ਼ਿਕਰ ਨਹੀਂ ਕੀਤਾ ਇਸ ਗੱਲ ਦਾ, ਪਰ ਦੁੱਖ ਲੱਗਦਾ ਕਿ ਜੋ ਤੁਸੀਂ ਦੇਖੋ ਤੁਹਾਡੇ ਵਾਸਤੇ ਲੜਿਆ ਬੰਦਾ ਹੈ, ਤੁਹਾਡੇ ਪਿੱਛੇ ਆਪਣਾ ਪਰਿਵਾਰ ਛੱਡ ਗਿਆ, ਆਪਣੀ ਜ਼ਿੰਦਗੀ ਸੁੱਖਾਂ ਦੀ ਛੱਡ ਗਿਆ, ਕਿ ਤੁਸੀਂ ਉਸ ਪਰਿਵਾਰ ਦੇ ਸ਼ਹੀਦ ਦੇ ਪਰਿਵਾਰ ਦੇ ਮਾਤਾ ਨੂੰ ਪੁੱਛਦੇ ਹੋ ਕਿ ਕਿੰਨਾ ਗੁੜ ਪਾਉਣ ਦਿਓਗੇ, ਅਤੇ ਗੁੜ ਪਾਉਣ ਦਾ ਜਿਤਾ ਵੀ ਦਿੱਤਾ ਤੁਸੀਂ। ਦੇਖੋ ਡੈਂਪਾ ਜਿੱਤਿਆ, ਤੁਸੀਂ ਜਿੰਨਾ ਮਰਜ਼ੀ ਗੁੜ ਪਾ ਲਓ, ਕੌਣ ਰੋਕਦਾ ਉੱਥੇ। ਪਰ ਸਾਡੀਆਂ ਕੁਰਬਾਨੀਆਂ ਅਸੀਂ ਕਾਹਦੇ ਦਾਅਵੇ ਕਰਦੇ ਹਾਂ ਕਿ ਅਸੀਂ ਸਾਡੀ ਕੌਮ ਆ, ਸਾਡਾ ਸੰਘਰਸ਼ ਆ, ਸਾਡਾ ਸਫ਼ਰ ਆ, ਸਫ਼ਰ ਤਾਂ ਸਾਡੀ ਕੌਮ ਅੱਜ ਵੀ ਕਰ ਰਹੀ ਹੈ। ਅੱਜ ਵੀ ਅਸੀਂ ਉਹਨਾਂ ਲੋਕਾਂ ਨੂੰ, ਸਾਡੀ ਤਾਂ ਬਦਕਿਸਮਤੀ ਇਹ ਆ ਕਿ ਅਸੀਂ ਜਹਿਦਾਂ ਨੂੰ ਜਹਿਦਰ ਮੰਨਣ ਨੂੰ ਤਿਆਰ ਨਹੀਂ ਹੈਗੇ, ਕਮੇਟੀ ਨੂੰ ਕਮੇਟੀ ਮੰਨਣ ਨੂੰ ਤਿਆਰ ਨਹੀਂ ਹੈਗੇ, ਅਤੇ ਵੋਟਾਂ ਮੌਕੇ ਬਦਲਾਵ ਨਹੀਂ ਕਰਦੇ। ਫਿਰ ਇਹਨਾਂ ਲੋਕਾਂ ਨੂੰ ਜਿਤਾਈਏ ਕਿਹਨਾਂ ਨੂੰ? ਸਾਨੂੰ ਤਾਂ ਇਹ ਨਹੀਂ ਪਤਾ ਹੁਣ ਤੱਕ ਕਿ ਪੰਥ ਕੌਣ ਆ ਅਤੇ ਪੰਥ ਦੇ ਜਿਹੜੇ ਤੇਜ ਵਾਲੇ ਕੌਣ ਆ, ਹੁਣ ਤਾਂ ਅਸੀਂ ਇਹ ਪਛਾਣ ਨਹੀਂ ਕਰ ਪਾਏਗੇ। ਜੇ ਅੱਜ ਦੇਖੋ ਜਲੰਧਰ ਦੇ ਵਿੱਚ ਕਿੰਨੇ ਲੋਕ ਖੜੇ ਆ, ਅਤੇ ਜੇ ਇੱਕ ਜਗ੍ਹਾ 'ਤੇ ਖੜੇ ਹੁੰਦੇ, ਇੱਕ ਜਗ੍ਹਾ 'ਤੇ ਵੋਟ ਪੈਣੀ ਹੁੰਦੀ ਪੰਥ ਦੀ, ਅਤੇ ਕੋਈ ਨਤੀਜੇ ਨਿਕਲਦੇ ਕਿ ਨਿਕਲਦੇ? ਚਲੋ ਸਿਮਰਜੀਤ ਸਿੰਘ ਮਾਨ ਨੂੰ ਪੰਥਕ ਮੰਨ ਲਓ, ਚਲੋ ਫਿਰ ਵਡਾਲਾ ਨਾ ਖੜਾ ਕਰਦਾ ਬੰਦਾ ਆਪਣਾ, ਹੋਰ ਕਿੰਨੇ ਲੋਕ ਆ ਉਹ ਨਾ ਖੜੇ ਕਰਦੇ ਆਪਣੇ ਬੰਦੇ। ਕਿਉਂ? ਕਿਉਂਕਿ ਸਾਨੂੰ ਸਿਰਫ ਆਪਣੀ ਆਪਣੀ ਪਈ ਆ, ਸਾਨੂੰ ਕਿਸੇ ਨਾ ਕੋਈ ਮਸਲਾ ਨਹੀਂ ਹੈਗਾ। ਸਾਨੂੰ ਸਿਰਫ ਇਹ ਆ ਕਿ ਮੇਰੇ ਮਗਰ ਲੋਕ ਜ਼ਿਆਦਾ ਆ, ਮੇਰੇ ਮਗਰ ਸਪੋਰਟ ਜ਼ਿਆਦਾ ਆ, ਇਹ ਵਹਿਮ ਆ ਸਾਡਾ। ਜੋ ਸੱਚੇ ਪਾਤਸ਼ਾਹ ਨੇ ਕਿਸੇ ਨੂੰ ਵੀ ਦੇਖੋ ਕਿਸੇ ਸੋਚਿਆ ਸੀਗਾ ਕਿ ਭਗਵੰਤ ਮਾਨ ਮੁੱਖ ਮੰਤਰੀ ਬਣ ਜੂਗਾ? ਇਹ ਉਹ ਦੱਸ ਰਹੀ ਹੈ ਖੇਡਾਂ ਆ, ਸਾਡੀ ਕੌਮ ਸਾਡਾ ਰਾਜ ਵੀ ਆਊਗਾ, ਇਹ ਨਹੀਂ ਕਿ ਨਹੀਂ ਆਊਗਾ, ਪਰ ਉਦੋਂ ਤੱਕ ਸ਼ਾਇਦ ਅਸੀਂ ਨਾ ਹੋਈਏ, ਕਿਉਂਕਿ ਪਰ ਉਹਦੀ ਗੱਲ ਤਾਂ ਕਰਨੀ ਪਊਗੀ। ਜੇ ਰਾਜ ਦੀ ਪ੍ਰਾਪਤੀ ਕਰਨੀ ਆ, ਉਹਦੀ ਗੱਲਬਾਤ ਤਾਂ ਕਰਨੀ ਪਊਗੀ। ਹੁਣ ਅੰਮ੍ਰਿਤਪਾਲ ਆਇਆ, ਉਹਨੇ ਗੱਲਬਾਤ ਕੀਤੀ, ਅਸੀਂ ਲੋਕਾਂ ਨੇ ਪਸਾ ਕੇ ਠਕਵਾ ਕੇ ਜੇਲ੍ਹ 'ਚ ਉਹ ਬੈਠਾ ਜਾ ਕੇ ਡਿਬਰੂਗੜ੍ਹ ਹੈ। ਪਰ ਦੇਖੋ ਪ੍ਰਾਪਤੀ, ਪ੍ਰਧਾਨ ਮੰਤਰੀ ਵਰਗਾ ਬੰਦਾ, ਅੰਮ੍ਰਿਤ ਛੱਕ ਕੇ ਅਤੇ ਕੈਨੇਡਾ ਵਰਗੇ ਵੱਡੇ ਵੱਡੇ ਗੁਰੂ ਘਰਾਂ ਦੇ ਬਾਹਰ ਪੋਸਟਰ ਲੱਗੇ ਆ, ਉਹਦੀ ਫੋਟੋ ਲੱਗੀ ਆ, ਇਹ ਆ ਪ੍ਰਾਪਤੀ। ਹੋਰ ਕੀ ਪ੍ਰਾਪਤੀ ਹੁੰਦੀ ਆ? ਹੋਰ ਕੋਈ ਮੁੱਢ ਦਾ ਸਟਾਫ ਨਹੀਂ ਲੱਗਣਾ ਹੁੰਦਾ ਇੱਥੇ? ਪਰ ਕਿਉਂਕਿ ਉਸ ਟਾਈਮ ਨਿਕਲੇ ਸੀ ਯੋਧੇ, ਉਹਨਾਂ ਨੂੰ ਵੀ ਇਹੀ ਸੀਗਾ ਕਿ ਹਾਂ ਸਾਡੇ ਵਾਸਤੇ, ਸਾਡੇ ਵਾਸਤੇ ਇਹ, ਕਿਉਂਕਿ ਜਦੋਂ ਆਪਾਂ ਇਹ ਸੋਚ ਗਏ ਕਿ ਸਾਨੂੰ ਕਿੰਨੀ ਬੇਅਦਬੀ ਹੋ ਗਈ, ਕਿੰਨੇ ਲੋਕ ਸਾਡੇ ਬੇਸ਼ਰਮੇ ਆ, ਕਿ ਬੇਅਦਬੀ ਦੇ ਬਾਅਦ ਵੀ ਬਾਦਲ ਪਰਿਵਾਰ ਜ਼ਿੰਮੇਵਾਰ ਆ ਕਿ ਦੋਵੇਂ ਜਿੱਤ ਜਾਂਦੇ ਆ ਮੈਂਬਰ ਪਾਰਲੀਮੈਂਟ ਦੀ ਸੀਟ ਦੇ ਉੱਤੇ, ਉਹ ਫਿਰ ਕਿਹਨੂੰ ਦੋਸ਼ ਦਈਏ ਆਪਾਂ ਵੀ ਸਾਨੂੰ ਗੁਰੂ ਪਿਆਰਾ ਕਿ ਸਾਨੂੰ ਬਾਦਲ ਪਿਆਰਾ?
ਹੋਰ ਮੈਂ ਕੀ ਕਹਾਂ ਯਾਰ ਤੁਹਾਨੂੰ। ਮੈਂ ਨੀ ਕਹਿੰਦਾ ਮੈਂ ਬਾਦਲ ਦਾ ਵਿਰੋਧੀ ਹਾਂ, ਮੈਂ ਕੋਈ ਦੁਸ਼ਮਣ ਉਹਨਾਂ ਦਾ। ਸਿਆਸੀ ਪਾਰਟੀ ਤੌਰ ਦੇ ਉੱਤੇ ਅਕਾਲੀ ਦਲ ਜਿਉਂਦੀ ਰਹਿਣੀ ਚਾਹੀਦੀ ਹੈ। ਅਕਾਲੀ ਦਲ ਸਾਡੀ ਸ਼ਹੀਦਾਂ ਦੀ ਪਾਰਟੀ ਆ, ਸਿੱਖ ਕੌਮ ਦੀ ਪਾਰਟੀ ਆ, ਪਰ ਕੀ ਉਹ ਸਹੀ ਹੱਥਾਂ ਵਿੱਚ ਆ? ਕੌਣ ਸੰਘਰਸ਼ ਕਰ ਰਿਹਾ ਉਹਦੇ ਵਾਸਤੇ ਕਿ ਉਹ ਸਹੀ ਹੱਥਾਂ ਵਿੱਚ ਆਵੇ? ਉੱਥੇ ਘੋਨੇ ਮੋਨੇ ਜਨਰਲ ਸਕੱਤਰ ਲੱਗੇ ਕਿਸੇ ਨੇ ਪੁੱਛਿਆ? ਉੱਥੇ ਬੰਟੀ ਛੰਟੀ ਵਰਗੇ, ਉੱਥੇ MLG ਇਲੈਕਸ਼ਨ ਲੜਕੇ ਕਿਸੇ ਨੇ ਪੁੱਛਿਆ? ਉੱਥੇ ਕਿਉਂ ਪੁੱਛਣਗੇ ਲੋਕ? ਕਿਉਂਕਿ ਸਾਡੇ ਕੋਲ ਤਾਂ ਆਪਣੀ ਵਿਹਲ ਨਹੀਂ ਹੈਗੀ। ਪਹਿਲੇ ਮੈਂ ਗੱਲ ਕੀਤੀ ਕਿ ਰੋਟੀ ਦੋ ਡੰਗ ਦੀ ਕਮਾਉਣੀ ਆ, ਬਹੁਤ ਔਖਾ ਆ। ਸੋ ਯਾਦ ਕਰੋ ਉਹਨਾਂ ਬਾਬਿਆਂ ਨੂੰ। ਬਹੁਤ ਦੁੱਖ ਲੱਗਾ ਕਿ ਅੱਜ ਵੀ ਉਹਨਾਂ ਸੀਨਾਂ ਦੇ, ਉਹਨਾਂ ਵੇਲਿਆਂ ਦੇ ਅਖਬਾਰ ਚੇਤੇ ਆਏ ਕਿ ਜਦੋਂ ਸਾਡੇ ਯੋਧਿਆਂ ਦੀਆਂ ਲਾਸ਼ਾਂ ਨਾਲ ਭਰੇ ਆਉਂਦੇ ਹੁੰਦੇ ਸੀਗੇ, ਅਤੇ ਪਰਮਜੀਤ ਸਿੰਘ ਪੰਜਵੜ ਦੀ ਮੌਤ ਨੇ ਬਿਲਕੁਲ ਝੰਝੋੜ ਕੇ ਉਹ ਦਿਨ ਚੇਤੇ ਕਰਵਾਏ ਆ ਕਿ ਬਹੁਤ ਦੁੱਖ ਆ ਇਹ ਚੀਜ਼ ਦਾ। ਕਿਉਂਕਿ ਬੇਸ਼ੱਕ ਕੱਲ੍ਹ ਨੂੰ ਮੇਰੇ 'ਤੇ ਪੁਲਿਸ ਪਰਚਾ ਪਾਉਂਦੀ, ਮੇਰੇ ਕੋਈ ਚੀਜ਼ ਫਰਕ ਨਹੀਂ ਹੈਗਾ, ਕਿਉਂਕਿ ਸੱਚ ਤਾਂ ਬੋਲਾਂਗੇ, ਆਪਣੀ ਗੱਲ ਤਾਂ ਕਵਾਂਗੇ, ਕਿਉਂਕਿ ਬਹਾਨਾ ਚਾਹੀਦਾ ਤੁਹਾਨੂੰ MLA ਲਾਉਣ ਦਾ, ਕੁਛ ਕਰਨ ਦਾ। ਪਰ ਜੇ ਆਪਣੇ ਲੋਕਾਂ ਦੀ ਗੱਲ ਹੀ ਨਹੀਂ ਕਰਨੀ, ਫਿਰ ਆ ਕੀ ਕਰਨੀਆਂ? ਫੋਕੀਆਂ ਵੜਿਆਈਆਂ ਅਤੇ ਫੋਕੇ ਵਿਊ ਇਹ ਕਿਹੜੇ ਕੰਮ ਦੇ? ਲਓ ਜੀ, ਜੇ ਮੈਂ ਹੁਣ ਗੱਲ ਖਤਮ ਨਾ ਕਰਨੀ ਹੁੰਦੀ ਤਾਂ ਮੈਂ ਤੈਨੂੰ ਜ਼ਰੂਰ ਦੱਸਦਾ ਕਿ ਜ਼ਿੰਦਾਬਾਦ, ਜ਼ਿੰਦਾਬਾਦ ਤਾਂ ਲੋਕ ਕਰਦੇ ਹੁੰਦੇ ਵੀਰੇ। ਅੱਜ ਤੱਕ ਅਸੀਂ ਆਪਣੀ ਸੱਥ ਵਿੱਚ, ਆਪਣੀ ਲਾਈਫ ਵਿੱਚ ਕਦੇ ਕਿਸੇ ਨੂੰ ਮੁਰਦਾਬਾਦ ਨਹੀਂ ਕਿਹਾ ਹੈਗਾ ਕਿ ਅਸੀਂ ਪੰਜਾਬੀ ਲੋਕ ਹਾਂ। ਸਾਡੇ 'ਚ ਕੋਈ ਮੁਰਦਾਬਾਦ ਹੋ ਹੀ ਨਹੀਂ ਸਕਦਾ। ਸਾਡੇ ਸਿਧਾਂਤਕ ਮਤਭੇਦ ਹੋਣ, ਵਖਰੇਵੇਂ ਹੋਣ, ਠੀਕ ਹੈ ਨਾ, ਪਰ ਮੁਰਦਾਬਾਦ ਦਾ ਸਵਾਲ ਹੀ ਨਹੀਂ ਉੱਠਦਾ। ਅੱਜ ਤੱਕ ਦੇ ਭਗਵੰਤ ਮਾਨ ਨੂੰ ਮੁਰਦਾਬਾਦ ਨਹੀਂ ਕਿਹਾ ਹੈਗਾ। ਅਕਾਲੀ ਦਲ ਤਾਂ ਫਿਰ ਵੀ ਸਾਡੇ ਬਾਬੇ ਦਾਦੇ ਨਾਨਿਆਂ ਦੀ ਪਾਰਟੀ ਆ, ਠੀਕ ਹੈ ਨਾ, ਕਿੱਦਾਂ ਕਹਿ ਸਕਦੇ ਹਾਂ? ਸੋ ਯਾਦ ਕਰਦਾ ਫਿਰ ਉਸ ਮਾਣ ਯੋਧੇ ਨੂੰ ਅਤੇ ਸਲਾਮ ਕਰਦਾ ਹਾਂ। ਪਰ ਦੁੱਖ ਜ਼ਰੂਰ ਕਿ ਆਪਣੇ ਘਰੋਂ ਬੇਘਰ ਹੋ ਕੇ ਮੌਤ ਮਿਲੀ ਆ, ਅਤੇ ਸਾਡੇ ਯੋਧੇ ਜਰਨੈਲ ਅੱਜ ਜੇ ਕਿਤੇ ਵਾਪਸੀਆਂ ਕਰਨ, ਸਾਡੇ ਲੋਕ ਅੱਜ ਵੀ ਨਾਲ ਖੜ੍ਹਨ ਨੂੰ ਤਿਆਰ ਨਹੀਂ ਹੈਗੇ। ਬੰਦੀ ਸਿੰਘਾਂ ਦਾ ਮੋਰਚਾ ਲੱਗਾ ਆ ਸਾਡੇ। ਦੇਖੋ ਲੋਕ, ਸਿਆਸੀ ਪਾਰਟੀਆਂ ਜਿੰਨੀ ਕੁ ਵੋਟ ਦੀ ਸਪੋਰਟ ਦੀ ਲੋੜ ਆ ਉਨੀ ਗੱਲ ਕਰਦੀਆਂ ਆ। ਪ੍ਰੋਫੈਸਰ ਭੁੱਲਰ, ਇੱਕ ਸੈਨ ਚਾਹੀਦਾ ਕੇਜਰੀਵਾਲ ਦਾ। 92 MLA ਦਿੱਤੇ ਪੰਜਾਬ ਦੇ ਵਿੱਚ ਅਸੀਂ ਉਹਨਾਂ ਲੋਕਾਂ ਨੂੰ, 92 MLA ਇੱਕ ਗੱਲ ਨਹੀਂ ਕਹਿ ਸਕੇਗੀ ਕਿ ਪ੍ਰੋਫੈਸਰ ਭੁੱਲਰ ਦੀ ਬਹੁਤ ਸਜ਼ਾ ਹੋ ਗਈ ਆ, ਬਹੁਤ ਉਹਨੇ ਸਜ਼ਾ ਭੋਗ ਲਈ ਆ, ਇੱਕ ਸੈਨ ਕਹਿੰਦੇ ਛੱਡ ਦਿਓ। ਇੰਨੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਕਿ ਹੋਰ ਅਸੀਂ ਕਿਸੇ ਤੋਂ ਕੀ ਮੰਗ ਸਕਦੇ ਹਾਂ, ਹੋਰ ਅਸੀਂ ਕਿਹੜੇ ਬਦਲਾਅ ਦੀ ਗੱਲ ਕਰ ਸਕਦੇ ਹਾਂ? ਕਿਉਂਕਿ ਜੇ ਬਾਦਲਾਂ ਨੇ ਨਹੀਂ ਕੀਤਾ ਤਾਂ ਤੁਸੀਂ ਕਰਕੇ ਦਿਖਾ ਦਿਓ ਨਾ। ਉਹਨੂੰ ਤਾਂ ਨਹੀਂ ਹੋਇਆ, ਉਹਨੇ ਤਾਂ ਮੌਕਾ ਗਵਾਲਿਆ, ਤੁਸੀਂ ਕਰ ਦਿਓ। ਕੀ ਕਰੋਗੇ? 14-15 ਸਾਲ ਦੇ ਬੱਚੇ ਸਰਿੰਜਾਂ ਨਾਲ ਮਰ ਰਹੇ ਆ, ਚਿੱਟੇ ਨਾਲ ਮਰ ਰਹੇ ਆ, ਜਿਹੜੇ ਕੁਝ 47 ਨੇ ਮਾਰ ਦਿੱਤੇ, ਠੀਕ ਹੈ ਨਾ, ਕੁਝ ਘਰੋਂ ਕੱਢ ਕੱਢ ਕੇ ਮਾਰ ਦਿੱਤੇ, ਇਹੀ ਹੋਇਆ ਨਾ। ਅਤੇ ਹੁਣ ਸਾਨੂੰ ਸਰਿੰਜਾਂ ਮਾਰ ਰਹੀਆਂ ਆ, ਮਾਰ ਤਾਂ ਸਾਨੂੰ ਸਿਸਟਮ ਰਿਹਾ ਨਾ, ਲੜਾਈ ਕਿਹਦੇ ਨਾਲ ਆ? ਦੇਖੋ ਇਹ ਸਾਡੇ ਆਜ਼ਾਦੀ ਘਰਾਟ ਗਏ ਸੀਗੇ, ਅਤੇ ਦੂਜੇ ਦੇਸ਼ ਦੀਆਂ ਸਰਕਾਰਾਂ ਆਜ਼ਾਦੀ ਘਰਾਟਿਆਂ ਦਾ ਪੂਰਾ ਮਾਣ ਸਨਮਾਨ ਰੱਖਦੀਆਂ ਆ। ਉਹ ਜੰਗੀ ਕੈਦੀਆਂ ਵਜੋਂ ਪਰਖੇ ਜਾਂਦੇ ਆ, ਫੜੇ ਜਾਂਦੇ, ਉਹਨੂੰ ਸਨਮਾਨ ਦਿੱਤਾ ਜਾਂਦਾ ਆ, ਅਤੇ ਸਾਡੇ ਨੂੰ ਅੱਤਵਾਦੀ ਕਹੇ ਕਿਉਂ ਪ੍ਰਚਾਰਦੇ ਭਾਈ? ਸਾਨੂੰ ਫਿਰ ਕਿਉਂ ਗਾਲਾਂ ਕੱਢਦੇ ਆ? ਹੈਂ, ਸਾਨੂੰ ਕਿਉਂ ਮਾੜਾ ਕਹਿੰਦੇ ਹਾਂ? ਜੇ ਅੱਜ ਦੇਖੋ ਚਾਹੇ ਬਲਵੰਤ ਸਿੰਘ ਰਾਜੋਆਣਾ ਆ, ਚਾਹੇ ਜਗਤਾਰ ਸਿੰਘ ਅਵਾਰਾ, ਉਹਨੂੰ ਅੱਤਵਾਦੀ ਕਿਉਂ ਕਹਿੰਦੇ ਆ? ਠੀਕ ਹੈ ਨਾ, ਅਸੀਂ ਤਾਂ ਕਦੇ ਕਿਹਾ ਨਹੀਂ ਗਾ ਸਾਧਵੀ ਪ੍ਰਿਗਿਆ ਵਰਗੀਆਂ ਜਾਂ ਹੋਰ ਲੋਕ ਜਿਹੜੇ ਤੁਹਾਡੇ ਕੈਪਟਨ ਵਰਗੇ ਪੁਰੋਹਿਤ ਵਰਗੇ, ਅਸੀਂ ਤਾਂ ਕਦੇ ਕਿਹਾ ਨਹੀਂ ਗਾ ਕਿ ਉਹ ਅੱਤਵਾਦੀ ਹੈ। ਉਹਨੇ ਜਿਹੜੀ ਸਮਝੌਤਾ ਕੀਤਾ ਸੀ ਉਹ 'ਚ ਮਦਮਕ ਕੀਤਾ, ਅਸੀਂ ਕਦੇ ਕਿਹਾ ਆ? ਕੋਈ ਲੋਕ ਹਿੰਦੂ ਰਾਸ਼ਟਰ ਦੀ ਗੱਲਾਂ ਕਰਦੇ ਹਾਂ, ਫਿਰ ਕਿਉਂ ਕਿਵੇਂ ਹੋਊਗਾ? ਕਿਉਂਕਿ ਜਦੋਂ ਔਰੰਗਜ਼ੇਬ ਕਹਿੰਦਾ ਸੀਗਾ ਕਿ ਮੈਂ 2-1 ਕਰ ਦੂੰਗਾ, ਲਾਲ ਕਿਲੇ ਨੂੰ ਜਿਹਨੂੰ ਪੂਜਦੇ ਹਾਂ, ਇਸੇ 'ਤੇ ਬਹਿ ਕੇ ਉਹ ਤੁਹਾਡੇ ਜੰਜੂ ਲਾਉਂਦਾ ਸੀਗਾ, ਤਿਲਕ ਮਟਾਉਂਦਾ ਸੀਗਾ, ਅਤੇ ਉਦੋਂ ਕਿਰਪਾ ਰਾਮ ਰੋਂਦਾ ਨਾ ਕੇ ਕਸ਼ਮੀਰੀ ਪੰਡਿਤ ਅਤੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾ ਹੁੰਦੀ, ਅਤੇ ਅੱਜ ਇਹ ਦੇਸ਼ ਦੇ ਹਾਲਾਤ ਆਏ ਹੁੰਦੇ? ਪਰ ਗੁਰੂ ਤੇਗ ਬਹਾਦਰ 2-3 ਕੀਤੇ ਆ, ਤੁਸੀਂ ਅੱਜ ਵੀ ਨਹੀਂ ਸਮਝ ਰਹੇ ਉਸ ਹਾਲਾਤ ਨੂੰ, ਉਸ ਭੂਗੋਲ ਨੂੰ, ਤਾਂ ਕੀ ਕਹੀਏ ਤੁਹਾਨੂੰ? ਫਿਰ ਤੁਹਾਨੂੰ ਲੱਗਦਾ ਨਹੀਂ ਕਿ ਸਾਡੀ ਕੌਮ ਤੁਹਾਨੂੰ ਮਾਰ ਕੇ ਤੁਸੀਂ ਮਾਰ ਸਕਦਾ? ਸਾਨੂੰ ਨਾ ਪੰਜਾਬ ਮਿਟਿਆ ਆ, ਨਾ ਸਿੱਖ ਕੌਮ ਮਿਟੀ ਆ, ਬਹੁਤ ਲੋਕ ਚੜ ਚੜ ਕੇ ਆਏ ਇੱਥੇ, ਕਿੰਨੇ ਨੇ ਜ਼ੋਰ ਲਾਇਆ ਆ, ਸਾਰਾ ਸਿੱਖਾਂ ਦੇ ਸਿਰਾਂ ਨੇ ਮੁੱਲ ਪਏ, ਕਹਿੰਦਾ ਸਿੱਖ ਖਤਮ ਹੋ ਗਏ ਆ, ਅਤੇ ਉਸ ਟਾਈਮ 'ਤੇ ਬਾਬਾ ਗਰਜ ਸਿੰਘ ਦੇ ਬੋਤਾਂ ਵਰਗਿਆਂ ਨੇ ਟੋਲ ਠੋਕ ਮਾਰਿਆ ਕਿ ਪੰਜਾਬ ਸਿੱਖਾਂ ਦਾ ਰਾਜ ਆ, ਸਿੱਖ ਜਿਉਂਦੇ ਆ। ਅਤੇ ਹੁਣ ਤਾਂ ਅਸੀਂ ਦੁਨੀਆਂ ਦੇ ਕਿੰਨਿਆਂ ਮੁਲਕਾਂ 'ਚ ਬੈਠੇ ਹਾਂ ਅਤੇ ਸਾਡੀ ਸਰਦਾਰੀ ਆ, ਦੁਨੀਆਂ ਦੇ ਕਿੰਨੇ ਮੁਲਕਾਂ ਦੇ ਬਰਾਬਰ ਸਾਡਾ ਨਿਸ਼ਾਨ ਸਭ ਝੁਲਦਾ ਆ, ਸੋਚ ਵੀ ਨਹੀਂ ਸਕਦੇ ਤੁਸੀਂ। ਅਤੇ ਮਰਨ ਮਾਰਨ ਸਾਨੂੰ ਖਤਮ ਕਰਨ ਦੀ ਗੱਲ ਤਾਂ ਦਿਮਾਗ 'ਚੋਂ ਨਹੀਂ ਕੱਢਣੀ। ਹਾਂ, ਟੇਬਲ 'ਤੇ ਬੈਠੋਗੇ, ਅੱਜ ਨਹੀਂ ਬੈਠੋਗੇ, ਕਿਸੇ ਦਿਨ ਫਿਰ ਬੈਠੋਗੇ, ਜਦੋਂ ਸਾਡੇ ਆਪਣੇ ਗਦਾਰ ਜਿਹੜੀ ਆਹ ਪੀੜ੍ਹੀ ਆ ਜਿਹਨਾਂ ਨੇ ਸਾਡੀਆਂ ਹੁਣ ਅਸੀਂ ਸਮਝਿਆ ਕਿ ਪੰਥਕ ਲੋਕ ਆ, ਇਹਨਾਂ ਲੋਕਾਂ ਨੂੰ ਅਸੀਂ ਮੌਕੇ ਦਿੱਤੇ ਆ, ਚਾਹੇ ਆ ਕੈਪਟਨ ਵਰਗੇ ਹੋਣ, 84 ਮੌਕੇ ਅਸਤੀਫੇ ਦੇ ਕੇ
ਸ਼ਹੀਦ ਬਣੇ ਉਂਗਲੀ ਨੂੰ ਚੇਤੇ ਕਰੋ ਬੁੱਤਰ ਸਕਾਲੀ। ਮੈਂ ਤਾਂ ਕਿਤਾਬਾਂ ਚ ਪੜ੍ਹਿਆ ਨਾ, ਪਰ ਕੌਣ ਦਿੰਦਾ ਸੀ ਮੰਗ ਪੱਤਰ ਜਾ ਕੇ ਉੱਥੇ? ਹੈ ਚੇਤੇ ਲੋਕਾਂ ਨੂੰ ਬੁੱਤਰ ਸਕਾਲੀ ਨੂੰ ਦਿੱਤਾ ਮੰਗ ਪੱਤਰ, ਉਹ ਚ ਕੀ ਮੰਗ ਸੀਗੀ, ਉਹ ਚ ਕੌਣ ਲੀਡਰ ਸੀਗੇ? ਅੱਜ ਕਿੱਥੇ ਖੜੇ ਹੋ ਲੋਕ? ਜੇ ਦੇਖੋ ਕੋਈ ਲੋਕ ਹੁੰਦੇ ਜਿਹੜੇ ਤੁਰ ਪੈਂਦੇ ਆ ਉਹ ਪਛਾਣ ਹੀ ਮੁੜਦੇ, ਕੋਈ ਸਿਆਸੀ ਲੋਕ ਹੁੰਦੇ ਆ ਉਹ ਯੂ ਟਰਨ ਤੇ ਯੂ ਟਰਨ ਮਾਰਦੇ ਆ। ਆਪਣੇ ਆਪ ਮੂੰਹ ਕਹਿੰਦਾ ਕੈਪਟਨ ਅਮਰਿੰਦਰ ਸਿੰਘ ਕਿ ਮੈਂ 20 ਸਿੱਖ ਨੌਜਵਾਨ ਜਾਗ ਦਿੱਤੇ ਚੰਦਰ ਸ਼ੇਖਰ ਨੂੰ, ਉਹਦਾ ਹਿਸਾਬ ਕੌਣ ਦਊਗਾ ਫਿਰ? ਉਹ ਕੌਣ ਨੌਜਵਾਨ ਸੀਗੇ, ਉਹ ਕਿੱਥੇ ਗਏ? ਜਿਹੜਾ ਆਪਣੇ ਅਸੀਂ ਅੱਜ ਵੀ ਉਹਨਾਂ ਦੇ ਪਰਿਵਾਰ ਨੂੰ ਅੱਗੇ ਮੰਨੀ ਬੈਠੇ ਆ, ਪੰਜਾਬ ਦਾ ਮਸੀਹਾ ਮੰਨੀ ਬੈਠੇ ਆ। ਸਾਡੀ ਆਪਣੀ ਯਾਦਾਸ਼ ਬਹੁਤ ਕਮਜ਼ੋਰ ਆ, ਇੱਥੇ ਇੱਕ ਨੂੰ ਥੋੜੀ ਕਹਿ ਦੇ ਆਪਾਂ, ਕਿਹਨੂੰ ਇੱਕ ਨੂੰ ਕਹੀਏ ਆਪਾਂ? ਇੱਥੇ ਕੁਝ ਵੀ ਨਹੀਂ। ਸੋ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਭਰਾਵੋ, ਠੀਕ ਆਪਾਂ ਤਰੱਕੀਆਂ ਕਰ ਲਈਆਂ, ਆਪਾਂ ਨੂੰ ਅੱਜ ਇਹ ਕਹਿੰਦੇ ਆ ਸ਼ਾਂਤੀ ਆ, ਜੇ ਸ਼ਾਂਤੀ ਸਾਡੇ ਸਿਰਾਂ ਦੇ ਮੁੱਲਾਂ ਦੇ ਉੱਤੇ ਪੈਣੀ ਆ, ਸਾਡੇ ਭੈਣ ਭਰਾਵਾਂ ਦੀਆਂ ਕੁਰਬਾਨੀਆਂ ਦੇ ਉੱਤੇ ਪੈਣੀ ਆ, ਜੇ ਸਾਡੇ ਆਪਣੇ ਮਰਵਾ ਕੇ ਸਾਨੂੰ ਸ਼ਾਂਤੀ ਮਿਲਣੀ ਆ, ਤੇ ਤੁਹਾਨੂੰ ਇਹਦੀ ਸ਼ਾਂਤੀ ਚਾਹੀਦੀ ਆ? ਮੈਨੂੰ ਤਾਂ ਇਹਦੀ ਸ਼ਾਂਤੀ ਬਿਲਕੁਲ ਨਹੀਂ ਚਾਹੀਦੀ ਕਿ ਜਿਹੜੀ ਸਾਡੇ ਆਪਣੇ ਦੇ ਸਿਰਾਂ ਤੇ ਮਿਲਦੀ ਹੋਵੇ। ਦੇਖੋ ਸਾਡੇ ਕਿੰਨੇ 450 ਮੁੰਡਾ 18 ਮਾਰਚ ਤੋਂ ਬਾਅਦ ਫੜ ਕੇ ਪੁਲਿਸ ਨੇ ਕੁੱਟ ਕੇ, ਜੇ ਪੁਲਿਸ ਦੀ ਕੁੱਟ ਆ ਉਹ ਤੁਹਾਨੂੰ ਪਤਾ ਕਿ ਕੀ ਕੁਝ ਕਰ ਦਿੰਦੀ ਆ, ਤੇ ਉਹ 450 ਪਤਾ ਨਹੀਂ ਕਿੰਨੇ ਕੁ ਬੰਦੇ ਹੋਣਗੇ ਜੇ ਨਹੀਂ ਤਾਂ ਲੱਗਣਗੇ, ਕਿੰਨੇ ਕੁ ਬੰਦੇ ਗਲਤ ਰਾਹ ਤੁਰਨਗੇ? ਕੀ ਕਸੂਰ ਸੀ ਉਹਨਾਂ ਦਾ ਕਿ ਉਹ ਅੰਮ੍ਰਿਤਪਾਲ ਦੀ ਗੱਲ ਕਰਦੇ ਸੀਗੇ, ਵੀਡੀਓ ਸ਼ੇਅਰ ਕਰਦੇ ਸੀਗੇ, ਤੇ ਹੁਣ ਆ ਕੁਝ ਲੋਕ ਮੇਰੇ ਮੂੰਹ ਨੂੰ ਗਾਲ ਨਿਕਲਦੀ ਆ ਜਿਹੜੇ ਜਾ ਕੇ ਉੱਥੇ ਪਹਿਲਾਂ ਕਹਿੰਦੇ ਨਹਿਰ ਛੱਡਣਾ ਆ, ਤੇ ਅੱਜ ਮੂੰਹ ਬਣ ਬਣ ਕੇ ਵੀਡੀਓ ਬਣਾਉਂਦੇ ਪਏ ਆ ਕਿ ਸਾਨੂੰ, ਅੱਜ ਭਗਵੰਤ ਮਾਨ ਕਹਿ ਰਿਹਾ ਸੀਗਾ ਕਿ ਪੈਸੇ ਦਿੱਤੇ ਜਾਂਦੇ ਸੀਗੇ ਵੀ ਤੁਸੀਂ ਫੋਟੋ ਫੜ ਕੇ ਰਫਲ ਦੇ ਨਾਲ ਖਿਚਾ ਲਓ ਤੁਹਾਨੂੰ ਪੈਸੇ ਮਿਲ ਜਾਣਗੇ। ਕਿਹੜੀਆਂ ਗੱਲਾਂ ਕਰਦਾ ਮੁੱਖ ਮੰਤਰੀ ਤੋਂ ਕਿ ਕਿਸੇ ਰਫਲ ਫੜ ਕੇ ਫੋਟੋ ਖਿਚਾਉਣ ਨਾਲ ਕੋਈ ਪੈਸੇ ਦੇ ਦਿੰਦਾ ਆ? ਹੈਂ, ਤੇ ਇੰਨੇ ਪੈਸੇ ਜੇ ਮਿਲ ਰਹੇ ਸੀਗੇ ਤੇ ਤੇਰੀਆਂ ਏਜੰਸੀਆਂ ਤੇ ਤੂੰ ਬੈਠਾ ਕੀ ਕਰਦਾ ਸੀ ਫਿਰ? ਤੈਨੂੰ ਉਦੋਂ ਫਿਰ ਉਦੋਂ ਕਿਉਂ ਸੁੱਝਿਆ ਗਾ? 18 ਮਾਰਚ ਤੋਂ ਬਾਅਦ 23 ਅਪ੍ਰੈਲ ਤੱਕ ਕਿ ਛਣਕੜੇ ਵਜਾਉਂਦੇ ਰਹੇ ਤੁਸੀਂ ਫਿਰ, ਜੋ ਪੰਜਾਬ 'ਚ ਏਡੇ ਵੱਡਾ ਖਤਰਾ ਬਣ ਗਿਆ ਸੀਗਾ, ਤੇ ਫਿਰ ਇੱਥੇ ਅਰੂਸਾ ਵਰਗੀਆਂ ਆਈਆਂ, ਹੈਂ, ਇੱਥੇ ਅਰੂਸਾ ਵਰਗੀਆਂ ਆਈਆਂ, ਇੱਥੇ ਤੁਸੀਂ ਉਹ ISI ਦੀਆਂ ਕੁਝ ਲੱਗਦੀਆਂ ਸੀਗੀਆਂ ਤੇ ਤੁਹਾਡੇ ਇੱਥੇ ਜਿਹੜੇ CMO ਇੱਥੇ ਰਹਿ ਗਈਆਂ, ਉਹ ਉਹਨਾਂ ਮੌਕੇ ਦੇਸ਼ ਨੂੰ ਖਤਰਾ ਨਹੀਂ ਹੋਇਆ ਗਾ? ਸਾਡੇ ਸਿੱਖਾਂ ਮੌਕੇ ਸਾਰਾ ਦੇਸ਼ ਨੂੰ ਖਤਰਾ ਹੁੰਦਾ ਆ, ਤੁਹਾਨੂੰ ਕੀ ਕਹਾਂ ਯਾਰ, ਕਿਉਂਕਿ ਅਸੀਂ ਸਮਝਦੇ ਸਾਰਾ ਕੁਝ ਹੀ ਆ, ਪਰ ਗੱਲ ਇਹ ਆ ਵੀ ਸਾਡੇ ਲੋਕ ਹੀ ਜਿਹੜੇ ਉਹ ਸਾਨੂੰ ਤਿਆਰ ਨਹੀਂ ਹੈਗੇ, ਤੁਹਾਨੂੰ ਤਾਂ ਦੋਸ਼ ਦਈਏ ਨਾ। ਹਾਂ, ਜੇ ਇੱਥੇ ਸਾਡਾ ਹੁਣ ਕੋਈ 100-200 ਭਰਾ ਸਾਡੀ ਗੱਲ ਨੂੰ ਸ਼ੇਅਰ ਕਰ ਰਿਹਾ ਹੁੰਦਾ ਤੇ ਅਸੀਂ ਆਪਣੀ ਗੱਲ ਨੂੰ ਕਹਿੰਦੇ ਕਿ ਹਾਂ ਸਾਨੂੰ ਸਮਝ ਆਉਂਦੀ ਕਿ ਲੋਕ ਸਾਡੀ ਗੱਲ ਸੁਣ ਰਹੇ ਆ, ਜੋ ਸਾਡੇ ਆਪਣੇ ਹੀ ਸਾਡੇ ਆਪਣੇ ਦੀ ਗੱਲ ਨਹੀਂ ਸੁਣਨੀ ਚਾਹੁੰਦੇ ਗੇ, ਅਸੀਂ ਕਿਸੇ ਨੂੰ ਕੀ ਕਹਿਣਾ ਆ? ਪਰ ਕਹਿੰਦੇ ਚਿੜੀ ਦਾ ਫਰਜ਼ ਨਿਭਾਵਾਂਗੇ ਭਾਵੇਂ, ਕਿਉਂਕਿ ਜ਼ਿੰਦਗੀ 'ਚ ਪਤਾ ਹੀ ਕੋਈ ਨਹੀਂ ਗਾ ਕਿਹੜਾ ਸਾਹ ਆਖਰੀ ਆ, ਹੁਣੇ ਬੋਲਦੇ ਬੋਲਦੇ ਹੀ ਮਰ ਗਏ, ਜ਼ਿੰਦਗੀ 'ਚ ਇਹਦਾ ਮਾਣ ਰਹੂਗਾ ਨਾ ਹਮੇਸ਼ਾ ਕਿ ਹਾਂ ਯਾਰ ਕੁਝ ਕਹਿ ਕੇ ਆਏ ਹਾਂ, ਕੁਝ ਆਪਣੀ ਕੌਮ ਦੇ ਵਿੱਚੋਂ ਕੁਝ ਸਿੱਖ ਕੇ ਵੀ ਆਏ ਹਾਂ। ਜੇ ਉਹ ਸੋਚਦੇ ਕਿ ਪਰਿਵਾਰ ਕੁੱਟੇ ਜਾ ਰਹੇ, ਰਿਸ਼ਤੇਦਾਰ ਮਾਰੇ ਜਾ ਰਹੇ ਆ, ਘਰ ਬਾਰ ਉੱਜੜ ਗਏ ਆ, ਜਗਤਾਰ ਸਿੰਘ ਹਵਾਰੇ ਵਰਗਾ ਸਰਦਾਰ ਤਾਂ ਕੋਈ ਨਹੀਂ ਹੈਗਾ ਪੰਜਾਬ ਦੇ ਵਿੱਚ, ਇੰਨੀ ਜ਼ਿਆਦਾ ਜ਼ਮੀਨ ਹੋਵੇ ਤੇ ਫਿਰ ਹੀ ਬੰਦਾ ਕੌਮ ਦੀ ਸੇਵਾ ਕਰੇ, ਤੇ ਅਸੀਂ ਅੱਜ ਫਿਰ ਭੁੱਲ ਗਏ ਸਾਰਾ ਕੁਛ? ਠੀਕ ਹੈ ਨਾ, ਸਾਡੇ ਕੋਲ ਤਾਂ 2-4 ਕਿੱਲੇ ਆ, ਤੇ ਅਸੀਂ ਤਾਂ ਉਹ ਡਰੀ ਜਾਂਦੇ ਹਾਂ ਵੀ ਹਾਂ ਦੂਜਾ ਬੱਚਾ ਨਹੀਂ ਜਾਣਾ ਗਾ, ਜ਼ਮੀਨ ਵੰਡੀ ਜਾਊਗੀ। ਹੈ ਸਹੀ ਤਾਂ ਇਹੀ ਸੋਚੀ ਜਾਂਦੇ ਨਾ ਵੀ ਆਹ 4 ਕਿੱਲੇ ਆ 2 ਰਹਿ ਜਾਣਗੇ, ਦੂਜਾ ਨਹੀਂ ਜੰਮਣਾ ਗਾ। ਉਹ ਪਰਮਾਤਮਾ ਦਾ ਕੀ ਪਤਾ ਆ ਇਹ 4-40 ਬਣਾ ਦੇਵੇ, ਇਹ ਕੀ ਪਤਾ ਆ ਉਹ ਜਿਹੜੀ ਸੁੱਖ ਸਹੂਲਤ ਮਿਲਣੀ ਆ ਕਿ ਉਹ ਦਾਤੇ ਦੇ ਵਾਸੇ ਆ? ਪਰ ਅਸੀਂ ਲੋਕਾਂ ਨੇ ਤਾਂ ਬਹੁਤ ਆਪਣਾ ਨੁਕਸਾਨ ਕਰ ਲਿਆ ਛੋਟੇ ਪਰਿਵਾਰ ਕਰ ਕਰਕੇ। ਜੇ 2-4 ਹੁੰਦੇ ਚੱਲ 2-4 ਭੇਜਦੇ ਕੌਮ ਵਾਸਤੇ ਕੋਈ ਗੱਲ ਨਹੀਂ ਹੈਗੀ, ਹੁਣ ਤਾਂ ਇੱਕ ਹੈਗਾ ਆ ਸਵੇਰ ਤੋਂ ਸ਼ਾਮ ਤੱਕ ਸਕੂਲੋਂ ਘੰਟਾ ਲੇਟ ਹੋ ਜਾਵੇ ਤੇ ਮਾਵਾਂ ਨੂੰ ਫਿਕਰ ਬਣ ਜਾਂਦੇ ਆ। ਪਰ ਜੇ ਕਦੇ ਕੌਮ ਦੀ ਗੱਲ ਆਈ, ਜੇ ਕਦੇ ਪੰਜਾਬ ਦੀ ਗੱਲ ਆਈ, ਜੇ ਕਦੇ ਰਾਜ ਦੀ ਗੱਲ ਆਈ, ਪਛਾਹ ਥੋੜ੍ਹੀ ਹਟਾਂਗੇ। ਸੱਚੇ ਪਾਤਸ਼ਾਹ ਪਰਮਾਤਮਾ ਹਿੰਮਤ ਦੇਵੇ ਕਿ ਤੂੰ ਟਾਈਮ ਲਿਆਵੇ, ਕਦੇ ਇਹ ਥੋੜ੍ਹੀ ਦੇਖਾਂਗੇ ਤੇ ਇੱਕ ਹੀ ਆ, ਇਸ ਤੋਂ ਪਛਾਣ ਨਹੀਂ ਹਟਦੇ ਕਦੇ ਵੀ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਅੱਜ ਯਾਦ ਦਰਦੋ ਪੀੜ ਪੁਰਾਣੀ ਚੇਤੇ ਆਈ ਕਿ ਜਦੋਂ ਸਾਡੇ ਹਵਾਰ ਭਰੇ ਆਉਂਦੇ ਸੀ, ਅੱਜ ਵੀ ਉਹ ਚੀਜ਼ ਸੀ ਨੂੰ ਚੇਤੇ ਆਇਆ ਕਿ ਪੰਜ ਸਿੰਘ ਪੰਜ ਵੜ ਦੀ ਮੌਤ ਨਾਲ ਕੁਝ ਵੀ ਨਹੀਂ ਬਦਲਿਆ ਯਾਰ, ਸਾਡੇ ਅੱਜ ਵੀ ਯੋਧੇ ਚੁਣ ਚੁਣ ਕੇ ਮਾਰੇ ਜਾ ਰਹੇ ਆ, ਕਿਉਂਕਿ ਇਹ ਬਹੁਤ ਦੂਰ ਦੀਆਂ ਖੇਡਾਂ ਆ, ਸਾਨੂੰ ਹੁਣ ਸਮਝ ਨਹੀਂ ਆਉਂਦੀਆਂ ਗੀਆਂ। ਸੋ ਮੇਰੀ ਗਲਤੀ ਗੁਸਤਾਖੀ ਨੂੰ ਮਾਫ਼ ਕਰੋ ਜੋ ਭਰਾਵੋ, ਕਿਸੇ ਦੀ ਜਜ਼ਬਾਤੀ ਹੁੰਦੇ ਆ, ਕੋਈ ਕਿਸੇ ਦੀ ਸ਼ਾਨ ਦੇ ਖਿਲਾਫ਼ ਲਫ਼ਜ਼ ਬੋਲਿਆ ਜਾਂਦਾ ਆ, ਅਤੇ ਜਿਉਂਦੇ ਵੱਸਦੇ ਰਹੋ, ਬਾਬਾ ਤੁਹਾਨੂੰ ਖੁਸ਼ ਰੱਖੇ।